जस टीवी देख रहे हो तुसीं, मैं केपी सिंह तुहाडा स्वागत करता। जिन्हां अध्यापकां ने देश का भविख सवारना, वो अध्यापक सड़कां ते है ते उन्हां दा भविख खतरे च पिया होया। पटियाला च उन्हां ने धरना पहली बार नहीं दिता, पहलां भी धरने दिते सीगे, पर हुण धरने दे विचाले पाणी दीआं बछाड़ां चढ़ियां कियां, लाठीचार्ज कीता गया, कई अध्यापक जख्मी होए, कई पुलिस मुलाजम भी जख्मी होया। दुख सारिआं दा हैगा, जख्मी कोई भी होवे, पर जख्मी जिहड़ा सियासत नूं होणा चाहीदा है कि उह सियासत किन्नी जख्मी हुंदी है, क्योंकि सियासत सिर्फ वादे ते लारे लाई जांदी है। की है उस तों बाद अध्यापक कहिंदे आ कि असी जे आपदे खाण पीण दा गुजारा नहीं कर सकते कि तां फिर असी अगां जिहड़ा भविख तैयार करना हैगा उस लई काम किवें करांगे, जे सानूं आपदी ड्यूटी बारे पता नहीं हैगा कि सानूं तनखाह किन्नी मिलनी हैगी है। जदों दिल करदा सानूं कच्चे तों पक्के करन दे वादे कर दित्ते जांदे आ पर उह पूरे नहीं कीते जांदे, जदों दिल कर कीता जांदा उदों कैबिनेट फैसला लैंदी है कि तुहाडी तनखाहां घटाईआं जाणगीआं, प्रवेशा पीरियड इस तरीके नाल रहेगा, तुहानूं आह टैसट पास करना पवेगा। इहो जिहे कई इल्जाम अध्यापकां नूं लगाए जा रहे हैं। तो असीं इक्को सवाल पुछांगे, अध्यापकां नाल अन्याय कदों तक? अज बहस इस करके कर रहे हैं, तुम दस दिए कि टू द पॉइंट में जो पॉइंट है कि अध्यापक संघर्ष कमेटी के मुजाहरा कर रही, लाठीचार्ज ने सियासत पका दी है। अध्यापक जथेबंदियां सने विरोधी धिरां ने सरकार की कार्रवाई की निखेधी की है। सोशल मीडिया से तुम देख सकते हो तस्वीर इन्हों बहुत वायरल हुई, सारे ने निंदा की है। कई ने अध्यापकों भी जिम्मे ठहराया कि अध्यापक आगू है जोड़े वो पटियाले धरना लैके, क्योंकि पटियाले मोती महल वाल जाते अध्यापक से लाठीचार्ज सने पानी दछाड़ा भी मारिया गई, वही गिनती में अध्यापक फटड़ होया, महिला अध्यापक खिचतू हुई है, तो कई पुलिस मुलाजम भी जख्मी हुए हैं। मुख्यमंत्री कैप्टन अमरिंदर सिंह ने मुड़ बैठक का भरोसा दे के अध्यापकों ने धरना चुक लिया, पर कहते संघर्ष जारी रहेगा। 14 फरवरी सिक्ख्या मंत्री ने बैठक, 28 फरवरी मुख्यमंत्री ने बैठक का भरोसा मिले है। इन कई बार तरीकों का बदलाव भी किया जा रहा है, तरीका कदे के मीटिंग दिया कितने होर आ रही हैं, तो पर सवाल इस करके उठता है क्योंकि जो वार बार बैठकों की तरीक चेंज की जाए, बदल दी जाए, तो फिर सवाल उठने लाजमी है तरीक आखिर पक्की है कि है। संघर्ष कर रहे अध्यापकों ने ऐलान कर दिया कि सिक्ख्या सकत्र कृष्ण कुमार जिते भी जाएंगे हर थान उन्हों का विरोध होगा। मानसा गए से उत्थे विरोध होया, एक समागम में शामिल होना से विरोध के बावजूद समागम में शामिल हुए हैं। मुख्यमंत्री का बयान है सरकार मसले का सुखावा हल कढ़न लई वचनबद्ध। वड्डा सवाल इस बहस के इको पुछांगे, वड्डा सवाल असं ये पुछांगे कि पंजाब अध्यापकों नाल वादा खिलाफी वाली सियासत क्यों है? ये पहली बार नहीं होया अध्यापकों ना, इस तो पहला भी होया, इस करके असी इस मुद्दे पर बहस कर जा रहे हैं। खास पैनल साडा स्टूडियो मौजूद है, उन्होंने तुहाडा तारुफ करा रहे हैं। डॉक्टर पहला कर माहर के तौर पर साडा मौजूद रहेंगे, सिक्ख्या माहर ने लंबी लंबा तजर्बा इन्हों का है, चंगी तरह समझते हैं इस महकमे में, तो इस तंत्र में। गर्ग साहब तुहाडा बहुत स्वागत है। राजवीर सिंह समराला SSA रमसा दे उप प्रधान है कि वाइस प्रेजिडेंट है कि 6 साल तो यह जिम्मेवारी निभा रहे हैं कि 6 सालों में इन्होंने मिलिया की हैगा संघर्ष के विचाले, तो डंडे जोड़े इन्होंने साथियों पै रहे हैं, उस बारे SSA रमसा ज अध्यापक संघर्ष कमेटी का अगला कदम की होगा, ये इन्होंने तो समझने की कोशिश करा। राजवीर समराला तुहाडा बहुत स्वागत है। डॉक्टर गुरप्रीत संधु कांग्रेस से बुला रहे हैं, डॉक्टर संधु तुहाडा बहुत स्वागत है। गगनदीप सिंह चड्ढा आम आदमी पार्टी से बुला रहे हैं, गगनदीप तुहाडा बहुत स्वागत है। अमरजीत सिंह धारनी श्रोमणी अकाली दल बुला रहे हैं, धारनी साहब तुहाडा बहुत स्वागत है। सब तो पहला सवाल डॉक्टर गुरप्रीत संधु तुहानूं करना चाहूँगा जी। डॉक्टर गुरप्रीत संधु जी, जिन्हें भी तस्वीर देखिया अध्यापकों नाल लाठीचार्ज दीआं बछाड़ां दीआं, उन्हां दुख बहुत होया, तुहाडी सरकार नूं दुख होया? गल इह जी, वायलेंस जिहड़ी है हमेशा दुख पैदा करदी है, इह सवाल पुछणा ही जिहड़ा है इक तरह का ताना देने वाली गल है, क्योंकि कोई भी जिहड़ा फोर्स यूज हुंदा है वो किसी खुशी कारण नहीं हुंदा गा, सरकमस्टेंस उत्ते जिहो जिहे बणदे है उहदे अकॉर्डिंगली। हुण देखो, प्रदर्शन करना सब का हक है, पीसफुल प्रदर्शन अगे भी होया है, लेकिन जे तुसीं इह ऐलान करदे हो असीं बैरीकेड तोड़ांगे, असीं घराओ करांगे, असीं CM दे जाके प्राइवेट उहदी रेजिडेंस दे विच वड़ांगे, असीं उत्थे जाके सानूं कुछ भी करना पवे असीं उत्थे पहुँचांगे। सो ये जे अलाउ किया जाता उन्हों एक्चुअली हों कि कोई वफद जाए उन्होंने या वो वफद किन्ने वारी मुलाकात कर चुके हैं, किन्ने भरोसा मिल चुके हैं, अध्यापक है गुंडे थोड़ी है नहीं बिहेवियर तो जरा का डंडे ना कुटिया गया नहीं नहीं देखो ये तो एवं एक वन साइडेड सिंपथी वाली गल है कि अध्यापक है टू साइडेड सिंपथी कर दो मैं करना सुनो जो सुनोगे तो कर दिना दसो अध्यापक अज नहीं बैठे बड़े चिरदे बैठे से इन्हों दी मंगा मनिया भी गई बहुत सारे अध्यापक जे उन्होंने ज्वाइन भी कर लिया ये जड़े क्योंकि अकाली दल तो भाजपा की मेहरबानी नाल रमसा तो होर कई तरह दियाँ ऑर्गनाइजेशन बन गई टीचर दियाँ जेडे एक्चुअली सीधा सवाल तो आओ डॉक्टर संधु तुम्हें लगता है कि संघर्ष नहीं कर रहे सियासत कर रहे हैं सीधा मुद्दे नॉट एट ऑल फिर कहना की जा रहे हो
जे टाइम दोगे तो अभी पता लगेगा भी अध्यापक का संघर्ष करना बिल्कुल जायज हैगा लेकिन संघर्ष करने का तौर तरीका जड़ा हैगा वो गलत है और इस तरह डिमांड भी मनिया जांदी है कि मैनू तो जी लख रुपया महीना दोगे कांग्रेस से बुला रहे इतने गल कह रहे हैं तुम धोन से गोडा रख के इन्होंने मंगा मनाना चाहते हो बिल्कुल नहीं जी है इस तरह की गल पंजाब सरकार ने सत्ता च आउण तो पहला जानी वोटां तो आउण तो पहला तरह तरह के वादे किए ने चाहे किसानों नाल ला लो मजदूरों नाल यानी अध्यापकों के धरने के जाके कैप्टन अमरिंदर साहब ने यह गल कही कि इन अध्यापकों दी तनखाह बहुत घट ने भी इन्हों तो वध तनखाह तो मेरा माली लैंदा हुण जदों अध्यापक ने जिहड़े वह चंगी भलिया पहला भी जिहड़े तनखाह लै रहे थे जिन्हां दे विच एसएस रामसा अध्यापक ने उन्हां दी लगभग 42,800 तनखाह सी उन्हां अध्यापकों के उत्ते तनखाह के उत्ते कटौती करके यानी सूबा हुकूमत ने 15,300 तो लिया जिहड़ी गल सर जी कहिंदे ने नाल भी अध्यापकों ने ज्वाइन कर लिया किवें ज्वाइन किया पूरे पंजाब नूं पता पूरा धक्का किया 200 किलोमीटर दूर चक के बदलियां कीतियां फिर भी हजे भी अध्यापक बहुत सारे अड़े हुए ने 51-78 अध्यापक ने जी ज्वाइन कर लिया उन्होंने बारे की सोचते हो तुम असी तो बिल्कुल सोचते वो अध्यापक भी बार बार यही गल कह रहे हैं भी साढ़े नाल सूबा सरकार ने धक्का किया तो सानू जिहड़ियां साढ़ियां पूरियां तनखाहां हो रहा बिल्कुल कोई सियासत नहीं चल रही जी टीचरां दे घर जाके देख लो 8-8 महीने हो गए सैलरी दा 1 रुपया नहीं दिता यानी इत्थे तक गल खड़ी है कम की कीता जी कम 8 महीनियां च ਕਿਉਂ ਸੈਲਰੀ ਮਿਲੇ ਤੁਹਾਨੂੰ ਇਹ ਜਾਂਦੇ 8 ਮਹੀਨਿਆਂ ਦੇ ਵਿੱਚ ਪੂਰੇ ਅਧਿਆਪਕਾਂ ਦਾ ਜਾ ਕੇ ਹਾਜ਼ਰੀ ਦਿੱਤੀ ਇਹਨਾਂ ਨੂੰ ਤਨਖਾਹ ਨਹੀਂ ਦੇਣੀ ਪੂਰਾ ਪੜਾਇਆ ਡਾਟਾ ਗੁਰਪੀ ਸੰਤੂ ਤਨਖਾਹ ਨਹੀਂ ਦੇਣੀ 8 ਮਹੀਨਿਆਂ ਦੀ ਜੇ ਕੰਮ ਕਰੋਗੇ ਤਾਂ ਹੀ ਹੁੰਦੀ ਹੈ ਤਨਖਾਹ ਬਿਨਾਂ ਕੰਮ ਤੋਂ ਕੌਣ ਤਨਖਾਹ ਦੇਊਗਾ ਉਹ ਤਨਖਾਹ ਬਣੀ ਹੋਈ ਹੈ ਜੀ ਬਿਲਕੁਲ ਬਣੀ ਹੋਈ ਦਾ ਕੀ ਮਤਲਬ ਹੈ ਬਣੀ ਤਨਖਾਹ ਬਣੀ ਬਣਾਈ ਹੈ ਤੁਹਾਡੇ ਹੱਕ ਨਾਲ ਥੋੜੋ ਬਣੀ ਨਹੀਂ ਜਿਹੜਾ ਕੰਮ ਕੀਤਾ ਉਹਦੀ ਤਨਖਾਹ ਕਿਉਂ ਨਹੀਂ ਦੇਣੀ ਹੈਗੀ ਗੱਲ ਇਹ ਕੌਣ ਕਹਿੰਦਾ ਨਹੀਂ ਦੇਣੀ ਹੈਗੀ ਆਪਦੇ ਉਹ ਹੱਕ ਤੁਹਾਡੀਆਂ ਮੰਗਾਂ ਤਾਂ ਵੇਖ ਲਓ ਪਹਿਲਾਂ ਆਪਦੀਆਂ ਮੰਗਾਂ 'ਤੇ ਧਿਆਨ ਕਰੋ ਤੁਹਾਡਾ ਮੰਗਾ ਹੈ ਕੀ ਮੈਂ ਆ ਰਿਹਾ ਵਾਪਸ ਆ ਰਿਹਾ ਤੁਸੀਂ ਆਪਦੀਆਂ ਮੰਗਾਂ 'ਤੇ ਧਿਆਨ ਦਿਓ ਵਾਪਸ ਆ ਰਿਹਾ ਉਹਨਾਂ 'ਚੋਂ ਜਾਇਜ਼ ਕਰੋ ਮੰਗਾ ਸਭ ਕੁਝ ਮੰਨਿਆ ਜਾਊਗਾ ਕਾਂਗਰਸ ਦੇ ਬੁਲਾਰੇ ਇੱਥੇ ਗੱਲ ਬੜੀ ਜ਼ਿੰਮੇਵਾਰੀ ਨਾਲ ਕਹਿੰਦੇ ਮੈਂ ਕਹਿ ਰਿਹਾ ਹੈਗਾ ਕਿ ਇਹ ਕੰਮ ਨਹੀਂ ਕਰਦੇ ਹੈਗੇ ਤਨਖਾਹਾਂ ਕਿਉਂ ਉੱਤੀਏ ਸਵਾਲ ਬੜਾ ਮਹੱਤਵਪੂਰਨ ਹੈਗਾ ਜਦੋਂ ਇਹ ਕਹਿੰਦੇ ਆ ਕਿ ਇਹਨਾਂ ਦਾ ਸੰਘਰਸ਼ਕਾਂ ਦਾ ਢੰਗ ਤਰੀਕਾ ਜਿਹੜਾ ਉਹ ਉਵੇਂ ਨਹੀਂ ਹੈਗਾ ਜਿਵੇਂ ਸੰਘਰਸ਼ ਕਰਨਾ ਚਾਹੀਦਾ ਇਸਦਾ ਜਵਾਬ ਕੀ ਹੈਗਾ ਡਾਕਟਰ ਦੇਖੋ ਮੈਂ ਤਾਂ ਮੋਟੀ ਗੱਲ ਕਹਿੰਦਾ ਤੁਸੀਂ ਪਹਿਲਾਂ ਕਿਹਾ ਟੀਚਰਾਂ ਮੈਂ ਤਾਂ ਕਹਿੰਦਾ ਵੀ ਪੰਜਾਬ ਦਾ 23,000 ਬੱਚਾ ਜੀ ਜੋ 12,23,000 ਬੱਚਾ ਹੈ ਸਰਕਾਰੀ ਸਕੂਲਾਂ 'ਚ 12,75,603 ਬੱਚੇ ਨੇ ਜਿਹੜੇ ਇਹ 8ਵੀਂ ਤੱਕ ਪੜ੍ਹਦੇ ਨੇ ਜਿੱਥੇ ਆ SSA ਰਮਸਾ ਦੇ ਥੋੜ੍ਹੇ ਜਿਹੇ ਉੱਪਰ ਵੀ ਪੜ੍ਹਾਉਂਦੇ ਨੇ ਖੈਰ ਇਹ ਟੀਚਰ ਕੰਮ ਕਰ ਰਹੇ ਨੇ ਅਤੇ ਦੂਜੇ ਪਾਸੇ 33,00,000 ਬੱਚਾ ਜਿਹੜਾ ਪ੍ਰਾਈਵੇਟ ਸਕੂਲਾਂ 'ਚ ਪੜ੍ਹਦਾ ਉੱਥੇ ਟੀਚਰ ਨੂੰ 5 ਤੋਂ 10,000 ਰੁਪਇਆ ਮਿਲਦਾ ਅਤੇ ਸਾਇੰਸ 10 ਤੋਂ 20,000 ਤੱਕ ਕਰਾਏ ਜਾਂਦੇ ਨੇ ਉੱਥੇ ਸਾਰੇ ਬੱਚੇ ਭੇਜਦੇ ਨੇ ਅਸਲ 'ਚ ਪਿਛਲੇ ਸਮੇਂ 'ਚ ਉਹ ਸਿੱਖਿਆ ਦੇ ਵਿੱਚ ਸਿਆਸਤ ਹੈ ਜਿਹੜਾ ਅਸਲੀ ਵਿਕਟਮ ਹੈ ਬੱਚਾ 23,00,000 ਬੱਚਾ ਉਹਦੇ ਵਿੱਚੋਂ ਜਿਹੜਾ 12,00,000 ਬੱਚਾ ਇਹ 12,75,603 ਉਹ 'ਚੋਂ 7,00,000 ਲੜਕੀਆਂ ਨੇ ਆਹ ਮੇਰੇ ਕੋਲ ਵੀਡੀਓ ਪਈ ਹੈ ਬੱਚੇ ਆਏ ਨੇ 4 ਟੀਚਰ ਬੈਠੇ ਨੇ 3 ਹਾਜ਼ਰੀ ਇੱਕ ਕਲਾਸ ਦੀ 31 ਬੱਚਿਆਂ ਦੀ ਲਾਈ ਹੋਈ ਹੈ ਨੀਤੀ ਆਯੋਗ ਦੇ ਪ੍ਰੋਜੈਕਟ ਦੇ ਵਿੱਚ ਹੋ ਰਿਹਾ ਮੋਗੇ ਦੇ ਵਿੱਚ ਸੈਦੋ ਕੇ ਪਿੰਡ ਹੈ ਜਾਂ ਟੀਚਰ ਨੂੰ ਪੁੱਛਿਆ ਪਹਿਲਾਂ ਤਾਂ ਉਹਨੇ ਇੱਧਰ ਉੱਧਰ ਤਿੰਨੇ ਇਕੱਠੀਆਂ ਹੋ ਗਈਆਂ ਫਿਰ ਬੱਚਿਆਂ ਨੂੰ ਪੁੱਛਿਆ ਕਿੰਨੇ ਨੇ 4 ਨੇ ਜੀ ਕਹਿੰਦੀ ਇੱਕ ਚੌਕਾ ਹੋਰ ਲਾ ਦੇ 44 ਬਣਾ ਦੇਣਾ ਕੀ ਫਰਕ ਪੈਂਦਾ ਬੱਚੀ ਮੇਰਾ ਵੀਡੀਓ ਮੇਰੇ ਕੋਲ ਮੈਂ ਸੁਣਾ ਦੇਣਾ ਸੋ ਤਾਂ ਲੱਗਦਾ ਵੀ ਬੱਚੇ ਘੱਟ ਆ ਦੇ ਜ਼ਿਆਦਾ ਮੈਂ ਇੱਕ ਦੋ ਤਿੰਨ ਗੱਲਾਂ ਨੇ ਹਾਂ ਇਹ ਤਾਂ ਪੱਕਾ ਹੀ ਹੈ ਇਹ ਸਾਰੀਆਂ ਪਾਰਟੀਆਂ ਸਿਆਸਤ ਕਰਦੀਆਂ ਨੇ ਇਹਨਾਂ ਨੇ ਇਹੀ ਜਦ ਸਿੱਖਿਆ ਦੇ ਉੱਤੇ ਕਿਉਂਕਿ ਬੱਚੇ ਦਾ ਤਾਂ ਕੋਈ ਪੁੱਛ ਹੀ ਨਹੀਂ ਨਾ ਬੱਚਾ ਗਰੀਬ ਦਾ ਹੈ ਇਹਨਾਂ ਦਾ ਕਿਸੇ ਦਾ ਬੱਚਾ ਸਰਕਾਰੀ ਸਕੂਲ 'ਚ ਨਹੀਂ ਪੜ੍ਹਦਾ ਇਹ ਪ੍ਰਾਈਵੇਟ ਸਕੂਲ ਜਾਂਦੇ ਨੇ ਜਿੱਥੇ 10,000 ਵਾਲਾ ਟੀਚਰ ਹੈ ਉਹ ਵਧੀਆ ਪੜ੍ਹਾਉਂਦਾ ਇਹ ਇੱਕ ਗੱਲ ਹੈ ਮੇਰਾ ਪਹਿਲਾ ਹੈ ਦੂਜਾ ਇਹ ਹੈ ਕਿ ਆ ਮੇਰੇ ਕੋਲ ਜਜਮੈਂਟ ਪਈ ਹੈ ਬੜੀਆਂ ਜਿਹਦੇ ਵਿੱਚ ਇਹਨਾਂ ਦੀ ਤਨਖਾਹ ਕਈ ਵਾਰੀ ਰੁਕੀ ਹੈ ਕਈ ਵਾਰੀ ਕਿਉਂਕਿ ਇਹ ਪ੍ਰੋਜੈਕਟ ਦੇ ਅੰਡਰ ਲਾਏ ਗਏ ਸਰਕਾਰ ਨੇ ਐਜੂਕੇਸ਼ਨ ਦਾ ਪੱਠਾ ਬਿਠਾਇਆ 2001 ਤੋਂ ਲੈ ਕੇ ਲਗਾਤਾਰ SSA ਰਮਸਾ ਉੱਚ ਸਿੱਖਿਆ ਰੂਸ਼ਾ ਹੁਣ ਇਹਨੂੰ ਕਰਤਾ ਇਹਨਾਂ ਨੇ ਸਮਗਰ ਸਿੱਖਿਆ ਅਭਿਆਨ ਇਹਦੇ ਵਿੱਚ ਨੈਨ ਕਰਕੇ ਪੰਜਾਬ ਦੀ ਸਰਕਾਰ ਜਿਹੜੀ ਅੱਜ 11,119 ਕਰੋੜ ਰੁਪਈਆ ਸਿੱਖਿਆ 'ਤੇ ਖਰਚ ਕਰ ਰਹੀ ਹੈ ਜਿਹ 'ਚੋਂ 10,000 ਅਤੇ ਆਪਣਾ 45 ਕਰੋੜ ਰੁਪਈਆ ਇਕੱਲੀ ਸਕੂਲ ਸਿੱਖਿਆ 'ਤੇ ਖਰਚ ਕਰਿਆ ਜਾ ਰਿਹਾ ਹੈ ਜਿਹਦੇ ਵਿੱਚੋਂ 6,578 ਕਰੋੜ ਰੁਪਈਆ ਜਿਹੜਾ ਹੈ ਉਹ ਸੈਕੰਡਰੀ ਸਿੱਖਿਆ 'ਤੇ ਸਰਕਾਰੀ ਸਕੂਲਾਂ 'ਚ ਖਰਚ ਕਰਿਆ ਰਿਹਾ ਹੈ ਜਿਹਦੇ 'ਚੋਂ 3,500 ਅਤੇ ਕਰੀਬ 38 ਕਿੰਨਾ ਕਰੋੜ ਜਿਹੜਾ ਹੈ ਉਹ ਕਰਿਆ ਜਾ ਰਿਹਾ ਪ੍ਰਾਇਮਰੀ ਸਿੱਖਿਆ 'ਤੇ ਜਿੱਥੇ 39,000 ਪਰ ਬੱਚਾ ਖਰਚਾ ਪੈ ਰਿਹਾ ਜਿਹੜਾ ਦਾਖਲਾ ਉਹਨਾਂ ਨੇ ਕਾਗਜ਼ਾਂ 'ਚ ਦਿਖਾਤਾ ਜਿਵੇਂ ਮੈਂ 50-4 ਵਾਲੀ ਇੱਕ ਐਗਜ਼ਾਮਪਲ ਦਿੱਤੀ ਹੈ 39,000 ਪ੍ਰਾਇਮਰੀ ਦੇ ਬੱਚੇ ਦਾ ਖਰਚਾ ਪੈ ਰਿਹਾ 48,000 ਪੈ ਰਿਹਾ ਉਤਲੇ ਬੱਚਿਆਂ ਦਾ ਇੰਨਾ ਖਰਚਾ ਕਰਕੇ ਟੋਟਲ ਬਜਟ ਪੰਜਾਬ ਕੋਲ ਜੋ ਪੈਸਾ ਮੈਂ ਸਾਰੀ ਗੱਲ ਕਹਾਂਗਾ ਪੰਜਾਬ ਕੋਲ ਪੈਸਾ ਜਿਹੜਾ
एसटीमेटेड सी 73,811 करोड़ रुपया इकट्ठा होना सी रेवन्यू का, होया सिर्फ 57% इकट्ठा। वो जी सैलरी सैलरी है वह हैगी 25,708 करोड़ रुपये, जी है पेंशन वो 10,304 करोड़ रुपये हैगी है। सो 36,000 करोड़ रुपया 4 करोड़ परिवारों को सरकार वंड रही है, 4 करोड़ परिवार ने टोटल सने मुलाजम सने रिटायरी बच्चे मैं भी शामिल हाँ, 36,000 बाकी 16,000 करोड़ रुपया ब्याज मोड़ रही है सरकार, 10,000 करोड़ रुपया दे रही है सबसिडी। 4 करोड़ परिवार किए हो गए मुलाजमान के पेंशनर के, दो दो ने हर एक घर गिन लो, डिस्ट्रीब्यूशन करनी पैगी। एक पासे 16,000 किसान मर गया, कदे इत्थे बहसां नहीं हुंदियां बे 16,000 जिहड़ा मर गया जिहदे बच्चों पढ़ाई नहीं हो रही सरकारी स्कूल दे विच, जिहदे बच्चे तो कई बार पोचे भी मरवाए जांदे ने, मेरे को वीडियो पईआं ने, अध्यापक जथेबंदियों का की रोल है, अध्यापक जथेबंदियां जो सड़कों पर आईया है उस विचाले ये होने वाली सरकार का रोल है, इस तो पहला सरकार ने यह सारा कुछ धक्के किए हैं, उस तो बाद अध्यापक सड़कों पर उतरे है, इस गरीब का कसूर की है, दलित बच्चे का कसूर की है, उस किसान दे बच्चे का कसूर की है जिहड़ा कर्ज दे नाल खुदकुशी करके उस बच्चे का की बनेगा। बहुत सारे सवाल है कि यह संजीदगी चर्चा करनी बनती है, ब्रेक तो वापस आ रहे सवाल वड्डा इको पुछ रहे हैं, वड्डा सवाल अस ये पुछ रहे हैं इस बहस के पंजाब अध्यापक नाल वादा खिलाफी वाली सियासत क्यों हो रही है। गगनदीप चड्ढा सवाल तुहाडे तो बड़ा महत्वपूर्ण पूछना बनता है कि जे अध्यापक नाकाम हो रहे हैं, डट गर्गे गल कह रहे हैं कि बच्चे भी नाकाम हो रहे हैं, वह भी पीड़ित है कि अध्यापक भी पीड़ित है, बच्चे भी पीड़ित है कि मुख विरोधी धिरों तुसीं की कर लिया? सर असी जदों भी इन्हों का मोर्चा पहला इन्होंने लगाया तो वापस कर दी इन्होंने नहीं सानू वापस नहीं सी कीता, उस वेले इन्हों का डिसीजन सीगा, वो पहला डे सीगा मोर्चे का, तो उस दिन ये हजे डिसाइड कर रहे सी कि असी पोलीटिकल बंदियां नू उत्थे अलाउ करना है कि नहीं। उस तो बाद साढ़े तकरीबन 8 MLA इन्हों के मोर्चे के शामिल भी होए, तो इन्हों नाल मुलाकात भी की, तो इन्हों की गल ईवन अगली हायर अथॉरिटीज़ तक रखी भी गई। तो एक गल जी मैं हूँ थोड़े नाल जे थोड़ी जी शेयर करा, तुसी सानू एक बहुत वड्डी जिम्मेवारी कह के संबोधित किया कि असी विरोधी धिर, तो मैं अज अपने जेडे संधु साहब नू कांग्रेस के प्रवक्ता ने उन्होंने दो तीन चीज़ां याद करवाना चाहना कि जिहड़ी इन्होंने आपदे कांग्रेस के मैनीफेस्टो दे विच एजुकेशन दे कॉलम थले पॉइंट नंबर 41 लिखा सी प्रोटेस्टिंग टीचर्स की डिमांड से। एक बार जे तुसी कहो तो मैं पढ़ के सुना दें, सो दैट शायद इन्हों याद आ जाए। ऑल जस्ट डिमांड्स ऑफ प्रोटेस्टिंग टीचर्स विल बी कंसीडर्ड, teachers on contractual services will be regularized and discrepancies in their salaries etc will be removed। jadon tusi inne ik vadde vaade karde ho, jadon tusi eh sara kuch promise karde ho, ida matlab ki banda, ida matlab sir mere to tusi vadde hoshiyar ho, tusi padh sakde ho, tusi padh lo, tusi padh lo, gal puri ho na, main padh lo, gal puri ho, tusi padh lo, gal puri ho, padh lo, manifest da matlab ki 15 din 42000 dekho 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 ji ik gal main sorry hun main inna di gal ch main nahi si interfere kita, nahi main sorry beta mangli sorry aur main unke bol thoda ja time chahna sir te malo mainu, main ik gal jehdi eh gal kehna chahuna, inna ne keha ke कुछ टीचर्स ने ज्वाइन कर लिया और राजवीर होरां ने क्लीयर करता कि वो केड़े प्रेशर दे थले क्लिक करवाए गए, उन्होंने दूर दूर दे स्टेशनां ते पाया गया, उन्होंने प्रेशर बिल्ड किया गया तां उन्होंने ज्वाइन किए। फिर इन्होंने कहा कि इन्हों का वे ऑफ जिहड़ा एजिटेटिंग सी वह गलत सी, उस लैवल तक किसी बंदे नूं पुश किवें किया गया? पहला जून तो ये पिछले साल तो इन्हों का संघर्ष चल रहा है, जून के मीटिंग करके इन्हों आश्वासन दिए गए, उस तो बाद इन्ह का 56 दिन का मोर्चा रहा, अपने घर बार छड़ के बेचारे उत्थे मोर्चा लगा के बैठे रहे, उस तो बाद इन्हों मीटिंग वादा किया गया कि हुण थोड़ियां डिमांड्स पूरियां कीतियां जाणगियां, तां जाके इन्होंने अपना धरना चक्किया। उस तो बाद इन्हों मीटिंग 8 मीटिंग कैप्टन अमरिंदर सिंह ने डिनाई कीतियां ने, जदों तुसीं किसी बंदे नूं राह ही नहीं दिंदे, कोई गल करन दा स्कोप ही नहीं छड्ड रहे, हर वारी लारा लगा रहे हो, तो होर बंदे कोल रस्ता की रहेगा, वह अपना एजिटेट करके हक भी ना मंगे। अमृत सिंह धारनी तुहानूं किहदी नाकामी लगदी है? तुहानूं किहदी नाकामी लगदी? देखो ये बिल्कुल कांग्रेस की नाकामी है, सरकार की नाकामी है, मैं कांग्रेस क्यों कहां, सरकार 2012 तो शुरू होती है, बिल्कुल 2012 तो शुरू होती है, नहीं 2012 ਤੁਸੀਂ 2012 ਤੇ ਕਿਉਂ ਜਾਂਦੇ ਆ, ਸਾਡੇ ਵੇਲੇ ਦੱਸੋ ਅਸੀਂ ਕਿਹੜੀਆਂ ਤਨਖਾਹਾਂ ਬੰਦ ਕਰਤੀਆਂ ਸੀ, ਕਿਹੜੇ ਸਾਲ ਤੇ ਜਾਈਏ ਮੈਂ ਦੱਸਦਾ, ਸਾਡੇ ਵੇਲੇ ਵੀ ਅਧਿਆਪਕ ਸੜਕਾਂ ਤੇ ਰੋਲਦਾ ਫਿਰਦਾ ਸੀਗਾ, ਸਾਡੇ ਵੇਲੇ ਵੀ ਅਧਿਆਪਕ ਦੇ ਘਰ ਰੋਟੀ ਨਹੀਂ ਪੱਕਦੀ ਪਈ ਸੀ, ਮੇਰੀ ਗੱਲ ਸੁਣੋ, ਟੈਂਕੀਆਂ ਦੇ ਚਲੇ ਫਿਰਦੇ ਸੀਗੇ, ਦੇਖੋ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਕੋਲੀਆਂ ਵਾਲੇ ਨੇ ਥੱਪੜ ਮਾਰਿਆ ਸੀ ਟੀਚਰ ਦੇ ਉਹ ਵੀ ਯਾਦ ਕਰਾ ਦਿਓ, ਹਾਂ
पीरियड पूरे हुए ਉਹਨਾਂ ਤੋਂ ਬਾਅਦ ਇਹਨਾਂ ਦੀਆਂ ਜਿਹੜੀਆਂ ਡਿਮਾਂਡਸ ਜਿਹੜੀਆਂ ਹੈਗੀਆਂ ਸਟਾਰਟ ਹੋਈਆਂ ਔਰ ਇਹ ਡਿਮਾਂਡਸ ਇਹ ਮੰਗਦੇ ਪਹਿਲਾਂ ਵੀ ਸੀ ਠੀਕ ਹੈ ਨਹੀਂ ਪਰ ਅਸੀਂ ਕਿਸੇ ਦੀਆਂ ਤਨਖਾਹਾਂ ਬੰਦ ਨਹੀਂ ਕਰੀਆਂ ਹੈਗੀਆਂ ਦੇਖੋ ਇਟਸ ਅਗੇਂਸਟ ਨੈਚੁਰਲ ਜਸਟਿਸ ਕਿਸੇ ਦੀ 45,000 ਤੋਂ ਤਨਖਾਹ ਚੱਕ ਕੇ ਤੁਸੀਂ 15,000 ਤੇ ਲਿਆਓ ਮੈਂ ਕਦੇ ਸੁਣਿਆ ਹੀ ਨਹੀਂ ਇਹ ਆਪਣੇ ਅੱਜ ਤੱਕ ਦੇ ਲਾ ਦੇ ਜੀਵਨ ਦੇ ਵਿੱਚ ਵੀ ਇਸ ਤਰ੍ਹਾਂ ਕਦੇ ਕਿਸੇ ਨਾਲ ਹੋਇਆ ਹੋਵੇ ਜਾਂ ਤੁਸੀਂ ਦੱਸਦੇ ਹੋ ਕਿਸੇ ਦੇ ਨਾਲ ਹੋਇਆ ਹੋਵੇ ਤਨਖਾਹ ਘਟ ਕਰਦਾ ਫੈਸਲਾ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਲਿੱਤਾ ਤੁਸੀਂ ਨਹੀਂ ਲਿੱਤਾ ਨਹੀਂ ਅਸੀਂ ਬਿਲਕੁਲ ਨਹੀਂ ਲਿਆ ਮੈਂ ਤੁਹਾਨੂੰ ਇੱਕ ਹੋਰ ਦੱਸਦਾ ਮੇਰੇ ਨਾਲ ਤੁਸੀਂ ਇਹ ਗੱਲ ਕਰ ਰਹੇ ਹੋ ਬਿਲਕੁਲ ਜ਼ਿੰਮੇਵਾਰੀ ਨਾਲ ਕਹਿ ਰਹੇ ਹਾਂ ਅਸੀਂ ਨਹੀਂ ਕਿਹਾਗਾ ਅੱਛਾ ਇਹਨਾਂ ਦੀ ਡੀਆਰ ਦੀਆਂ ਕਿਸ਼ਤਾਂ ਰੋਕੀਆਂ ਤੁਸੀਂ ਨਹੀਂ ਰੋਕੀਆਂ ਸਿਰਫ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਰੋਕੀਆਂ ਮੇਰੀ ਸੁਣੋ ਸਾਰੇ ਸਵਾਲਾਂ ਜਵਾਬ ਦੇ ਚੱਲੋ ਉਹ ਵੀ ਨਾਲ ਹੀ ਜੁੜਦੇ ਆ ਪੱਤੇ ਨਾਲ ਹੀ ਜੁੜਦੇ ਆ ਅਸੀਂ ਨਹੀਂ ਰੋਕੀਆਂ ਹੈਗੀਆਂ ਕਦੇ ਰੋਕੇ ਤੁਸੀਂ ਦੇਖੋ ਗੱਲ ਇਹ ਹੈ ਗੱਲ ਇਹ ਹੈ ਜਦੋਂ ਸਰਕਾਰ ਨੇ ਮੌਕੇ ਦੇ ਵਿੱਚ ਆਉਣਾ ਸੀ ਜਿਹੜੀ ਸਰਕਾਰ ਨੇ ਆਉਣਾ ਤਾਂ ਮੌਕੇ ਤੇ ਉਸ ਨੇ ਹੀ ਦੇਖੋ ਇਹ ਧਰਨਾ ਲਾਈ ਬੈਠੇ ਸੀ ਜੇ ਅਸੀਂ ਨਹੀਂ ਦਿੱਤੀਆਂ ਸੀ ਨਾ ਡੀਏ ਰਿਲੀਜ਼ ਕੀਤੀਆਂ ਸੀ ਤਾਂ ਇਹ ਧਰਨਾ ਲਾਈ ਬੈਠੇ ਸੀ ਅਸੀਂ ਫੇਲ ਹੋ ਗਏ ਸੀ ਅਸੀਂ ਨਹੀਂ ਦਿੱਤੀਆਂ ਸੀ ਸਾਡੇ ਅਗੇਂਸਟ ਲੋਕਾਂ ਨੇ ਵੋਟਾਂ ਪਾ ਕੇ ਮੈਂਡੇਟ ਦਿੱਤਾ ਇਹਨਾਂ ਨੇ ਉਹਨਾਂ ਦੇ ਧਰਨਿਆਂ ਦੇ ਵਿੱਚ ਜਾ ਕੇ ਵਾਅਦੇ ਕੀਤੇ ਅੱਜ ਜੇ ਉਹ ਆਪਣੇ ਵਾਅਦਿਆਂ ਤੇ ਮੰਗਦੇ ਆ ਤਾਂ ਇਹਨਾਂ ਨੇ ਕੁੱਟਿਆ ਨੂੰ ਤੁਸੀਂ ਡੰਡੇ ਨਾਲ ਨਹੀਂ ਕੁੱਟਿਆ ਦਿਆ ਨਹੀਂ ਬਿਲਕੁਲ ਨਹੀਂ ਅਸੀਂ ਨਹੀਂ ਕੁੱਟਿਆ ਕੱਟੇ ਯਾਦ ਕਰ ਲਓ ਨਹੀਂ ਬਿਲਕੁਲ ਨਹੀਂ ਕੱਟਿਆ ਅਸੀਂ ਡਾਕਟਰ ਸੰਧੂ ਅਸੀਂ ਨਹੀਂ ਕੁੱਟਿਆ ਡਾਕਟਰ ਸੰਧੂ ਮਹਿਲਾ ਅਧਿਆਪਕਾਂ ਦੀ ਉੱਥੇ ਖਿੱਚਤੂ ਹੋ ਰਹੀ ਹੈ ਦੇਖੋ ਮੈਂ ਇੱਕ ਚੀਜ਼ ਅਧਿਆਪਕਾਂ ਨੂੰ ਕੋਲੇ ਬੈਠਾ ਛੋਟਾ ਵੀਰ ਇਹ ਰੈਪਰਜ਼ੈਂਟੇਟਿਵ ਆ ਉਹਨਾਂ ਦਾ ਲੀਡਰ ਵੀ ਹੈ ਮੈਂ ਇੱਕੋ ਚੀਜ਼ ਕਹਿਣੀ ਚਾਹੁੰਦਾ ਐਜੀਟੇਸ਼ਨ ਅਸੀਂ ਵੀ ਸਰਵਿਸ ਕੀਤੀ ਹੈ ਐਜੀਟੇਸ਼ਨ ਦਾ ਮਤਲਬ ਇਹ ਨਹੀਂ ਹੁੰਦਾ ਕਿ 6-6 ਮਹੀਨੇ ਤੁਸੀਂ ਜੇ ਜਜ਼ਬਾ ਹੈ ਟੀਚਿੰਗ ਦਾ ਟੀਚਰ ਗੁਰੂ ਹੁੰਦਾ ਹੈ ਉਹਨੇ ਇੱਕ ਬੰਦੇ ਨੂੰ ਬੱਚੇ ਨੂੰ ਨਰੋਲ ਕਰਕੇ ਉਹਨੂੰ ਵਧੀਆ ਸਿਟੀਜ਼ਨ ਬਣਾ ਕੇ ਅੱਗੇ ਕਰਨਾ ਹੈ ਜੇ ਉਹ ਨਿਰੇ ਪੈਸਿਆਂ ਦੇ ਪਿੱਛੇ ਇਹਨਾਂ ਨੇ 8 ਮਹੀਨੇ ਰੈਜੀਟੇਸ਼ਨ ਕੀਤੀ ਹੈ ਨਾ ਵਿਚਾਰੇ ਸੜਕਾਂ 'ਤੇ ਬੈਠੇ ਵਿਚਾਰਿਆਂ ਨੇ ਕੋਲੋਂ ਖਰਚਾ ਕੀਤਾ ਅਤੇ ਉਹ ਵਿਚਾਰੇ ਉਹੀ ਕੋਲੋਂ ਖਰਚਾ ਜ਼ਾਇਆ ਕਰਨ ਦੀ ਬਜਾਏ ਆਪਦੇ ਸਕੂਲਾਂ 'ਚ ਜਾ ਕੇ ਬੱਚਿਆਂ ਨੂੰ ਰੋਜ਼ ਪੜ੍ਹਾਉਂਦੇ ਅਤੇ ਸਰਕਾਰ ਦੇ ਮੂੰਹ 'ਤੇ ਮਾਰਦੇ ਚਪੇਟ ਇਹ ਸਵਾਲ ਦਾ ਜਵਾਬ ਦੇ ਦਿਓ ਵੀ ਤੁਸੀਂ ਚਾਹੁੰਦੇ ਹੋ ਕਿ ਅਧਿਆਪਕ ਆ ਜਿਹੜੇ ਧਰਨੇ ਨਾ ਦਿੰਦੇ ਸਰਕਾਰ ਦੇ ਹੱਥ ਖੜੇ ਆ ਸਰਕਾਰ ਨਹੀਂ ਦੇ ਸਕਦੀ ਬਿਲਕੁਲ ਤੁਹਾਡੀ ਇੰਟਰਪ੍ਰੀਟੇਸ਼ਨ ਗਲਤ ਹੈ ਤੁਸੀਂ ਜਿਹੜਾ ਵਾਅਦਾ ਕੀਤਾ ਸੀ ਉਹ ਵਾਅਦਾ ਵੀ ਗਲਤ ਹੈ ਮੈਂ ਵਾਅਦਾ ਦੇਖ ਲਓ ਆਲ ਜਸਟ ਡਿਮਾਂਡਸ ਜਸਟ ਡਿਮਾਂਡਸ ਆਰ ਦੀ ਡਿਮਾਂਡਸ ਜਸਟ ਨੋ ਦੇ ਆਰ ਨਾਟ ਆਫ ਦੀ ਟੀਚਰਸ ਆਫ ਦੀ ਪ੍ਰੋਟੈਸਟਿੰਗ ਟੀਚਰਸ ਵਿਲ ਬੀ ਕੰਸੀਡਰਡ ਟੀਚਰਸ ਆਰ ਇਹਨਾਂ ਦੇ ਕੰਟਰੈਕਚੁਅਲ ਵਿਲ ਬੀ ਰੈਗੂਲਰਾਈਜ਼ਡ ਕੀ ਕੀਤਾ ਰੈਗੂਲਰ ਕਰਨ ਵਾਸਤੇ ਤਾਂ ਇਹਨਾਂ ਨੂੰ 15,000 ਰੁਪਈਆ ਲਿਆ ਕੇ ਬੇਸਿਕ ਪੇ ਦੇ ਕੇ ਇਹਨਾਂ ਨੂੰ ਅਸੀਂ ਦਿਆਂਗੇ ਦੋ ਸਾਲ ਬਾਅਦ ਤੁਹਾਡਾ ਪੁਆਇੰਟ ਆ ਗਿਆ ਤੁਹਾਡਾ ਪੁਆਇੰਟ ਆ ਗਿਆ ਨੋ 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 ਤੁਹਾਡਾ ਪੁਆਇੰਟ ਆ ਗਿਆ ਡਾਕਟਰ ਸਾਹਿਬ ਵਿੱਚ ਨਹੀਂ ਕੱਟਣ ਦੇਣਾ ਬਿਕੋਜ਼ ਦਿਸ ਨੀਡਸ ਐਕਸਪਲੇਨੇਸ਼ਨ ਹਾਂ ਬੋਲੋ 15,000 ਇਜ਼ ਦਾ ਸਟਾਰਟਿੰਗ ਸੈਲਰੀ ਆਫਟਰ 2 ਇਅਰਸ ਦਾ ਸੈਲਰੀ ਗੋਜ਼ ਅਪ ਅਕੋਰਡਿੰਗ ਟੂ ਬਜਟ ਅਵੇਲੇਬਿਲਿਟੀ ਵੀ ਆਰ ਸਪੈਂਡਿੰਗ ਅ ਲੋਟ ਆਫ ਮਨੀ ਤੀਜੀ ਗੱਲ ਜਿਹੜੀ ਇੱਥੇ ਲਿਖਿਆ ਸਰਵਿਸ ਵਿਲ ਬੀ ਕੰਸੀਡਰਡ ਐਂਡ ਡਿਸਕ੍ਰੀਪੈਂਸੀ ਇਨ ਦ ਸੈਲਰੀ ਵਿਲ ਬੀ ਰਿਮੂਵਡ ਡਿਸਕ੍ਰੀਪੈਂਸੀ ਆ ਇੱਕ ਟੀਚਰ ਨੂੰ 42,000 ਮਿਲ ਰਿਹਾ ਪ੍ਰਾਈਵੇਟ ਟੀਚਰ ਨੂੰ 5-10,000 ਮਿਲਦਾ ਟੀਚਰ ਉਹ ਹੈ ਪੜਾਉਂਦਾ ਬੱਚਿਆਂ ਨੂੰ ਵੀ ਉਹ ਵੀ ਹੈ ਸਰਕਾਰ ਕੋਲ ਕੋਈ ਲੁੱਟ ਦਾ ਸਮਾਨ ਨਹੀਂ ਹੁੰਦਾਗਾ ਕਿ ਮੇਰੀ ਡਿਮਾਂਡ ਹੈ ਠੀਕ ਹੈ ਮੇਰੀ ਡਿਮਾਂਡ ਹੈ ਡਾਕਟਰ ਸੰਧੂ ਦਾ ਮਤਲਬ ਇਹ ਹੈ ਮੈਨੂੰ ਵੀ ਨਹੀਂ ਮਿਲਿਆ ਡੀਏ ਡਾਕਟਰ ਕਰਕੇ ਨਹੀਂ ਮਿਲਿਆ ਡਾਕਟਰ ਸੰਧੂ ਦਾ ਮਤਲਬ ਇਹ ਹੈ ਕਿ ਅਸੀਂ ਨਿੱਜੀ ਕਰਨ ਵਾਲ ਵੱਧ ਜਾਈਏ ਤਾਂ ਬਿਹਤਰ ਹੈ ਨਿੱਜੀ ਕਰਨ ਵਾਲ ਵੱਧ ਰਹੇ ਹੈ ਬਿਹਤਰ ਨਹੀਂ ਹੈ ਠੀਕ ਹੈ ਵੱਧ ਰਹੇ ਹੈ ਠੀਕ ਔਰ ਇਹਨਾਂ ਕਾਰਨਾਂ ਕਰਕੇ ਵੱਧ ਰਹੇ ਹੈ ਟੀਚਰ ਐਜੂਕੇਸ਼ਨ ਕਰਨ ਨੂੰ ਜ਼ਿਆਦਾ ਧਿਆਨ ਰਾਜੇ ਸਮਰਾਲੇ ਸਵਾਲ ਜਵਾਬ ਦੇ ਇੱਕ ਮਿੰਟ ਪਲੀਜ਼ ਰਾਜੇ ਸਮਰਾਲੇ ਐਜੂਕੇਸ਼ਨ ਕਰਾ ਲਓ ਪੜਾਓ ਕਰ ਲਓ ਮੇਰੇ ਸਵਾਲ ਜਵਾਬ ਦੇ ਦਿਓ ਮੇਰੇ ਸਵਾਲ ਜਵਾਬ ਦੇ ਦਿਓ ਤੁਹਾਨੂੰ ਰੱਖਿਆ ਗਿਆ ਸੀਗਾ ਤੁਹਾਡਾ ਨਾਲ ਵਾਅਦਾ ਕੀ ਕੀਤਾ ਗਿਆ ਸੀਗਾ 15,300 ਦਾ ਵਾਅਦਾ ਹੋਇਆ ਸੀ ਬਿਲਕੁਲ ਨਹੀਂ 15,300 ਦਾ ਵਾਅਦਾ ਹੋਇਆ ਜੀ ਪਹਿਲਾਂ 12,000 ਦੇ ਉੱਤੇ ਲੱਗੇ ਆ 12,000 ਤੋਂ ਵਾਧੀ ਵਾਧੀ 12,000 ਤੋਂ ਨਾਲ ਹੀ 1500 ਕਰਤਾ ਇੱਕ ਵਾਧੀ ਵਾਧੀ ਸੈਂਦਰੀ ਇੱਕ ਮਿੰਟ ਪਲੀਜ਼ ਸੁਣ ਲਓ ਨਾ ਡਾਕਟਰ ਸੰਧੂ ਇਹ ਵਾਧੀ ਵਾਧੀ ਸੈਂਦਰੀ ਜਾ ਕੇ 42,800 ਹੋਈ ਆ ਪਿਛਲੀ ਭਾਜਪਾ ਅਕਾਲੀ ਗਵਰਨਮੈਂਟ ਵੇਲੇ ਇੱਕ ਇੰਪਲਾਇਰ ਵੈਲ ਇੱਕ ਮਿੰਟ ਪਲੀਜ਼ ਸੁਣ ਲਓ 10 ਸਾਲ ਹੋਏ ਇੱਕ ਮਿੰਟ ਚਲੋ ਇੰਪਲਾਇਰ ਵੈਲਫੇਅਰ ਐਕਟ ਬਣਿਆ ਜੀ ਉਹਦੇ ਵਿੱਚ ਬਿਲਕੁਲ ਸਪੈਸ਼ਲ ਲਿਖਿਆ 9 ਡਾਕੂਮੈਂਟ ਸਾਡੇ ਕੋਲ ਹੋਰ ਨੇ ਜਿੱਥੇ ਸਪਸ਼ਟ ਲਿਖਿਆ ਹੋਇਆ ਵੀ ਸੈਲਰੀ ਘਟੇ ਨਹੀਂ ਸਕਦੀ ਹੈਗੀ ਪਰ ਇੱਥੇ ਗਵਰਨਮੈਂਟ ਨੇ ਬਿਲਕੁਲ ਸਾਰੇ ਕਾਨੂੰਨ ਛੱਕੇ ਟੰਗ ਕੇ ਸੈਲਰੀ ਘਟਾਈ ਆ ਦੂਜੀ ਗੱਲ ਸਾਡੇ ਬੱਚੇ ਬੈਠੇ ਨੇ ਬੱਚਿਆਂ ਦੇ ਵਾਸਤੇ 2 ਸਾਲ ਹੋ ਗਏ ਜੀ ਕੋਈ ਵਰਦੀ ਦਾ ਲੀੜਾ ਨਹੀਂ ਆਇਆ ਹਜੇ ਤੱਕ ਉਹ ਬੱਚਿਆਂ ਦੀਆਂ ਵਰਦੀਆਂ ਕਿਤਾਬਾਂ ਹੁਣ ਆਈਆਂ ਨੇ ਜੀ 15 ਦਿਨ ਪਹਿਲਾਂ ਜਾਣੀ ਇਹ ਵਰਦੀਆਂ ਦੇ ਕਿਤਾਬਾਂ ਵਾਲਾ ਮਸਲਾ ਤੁਸੀਂ ਬਹੁਤ ਬਾਅਦ ਚੁੱਕਿਆ ਨਹੀਂ ਵਰਦੀਆਂ ਤੇ ਕਿਤਾਬਾਂ ਦਾ ਜ਼ਿਕਰ ਨਹੀਂ ਕੀਤਾ ਤੁਸੀਂ ਲੱਗ ਰਹੀ ਨਹੀਂ ਹੈ ਆਪਦੇ ਧਰਨੇ ਮਾਰੇ ਸੀਗੇ ਵਰਦੀਆਂ ਦੇ ਕਿਤਾਬਾਂ ਦਾ ਜ਼ਿਕਰ ਕਰਦੇ ਹੋ ਸਰਕਾਰ ਦੇ ਪ੍ਰੈਸ਼ਰ ਵੀ ਕੱਪ ਹੁੰਦਾ ਬਿਲਕੁਲ ਉਸ ਵੇਲੇ ਤਾਂ ਬੱਚਿਆਂ ਦੇ ਚਾਰ ਟੀਚਰ ਲੱਗੇ ਆ ਜੇਬ 'ਚ ਪਾਓ ਪੈਸੇ ਕਰ ਦੂ ਜਿਹੜੀ 15,000 ਦੀ ਕਿਹੜੇ ਬੱਚੇ ਪੜਾਉਂਦੇ ਆ 55-70 ਦੇ ਅਧਿਆਪਕ ਨੇ ਜੀ ਉਹਨਾਂ ਦੀ ਤਨਖਾਹ ਤਾਂ 7,000 ਆ 4.5 ਸਾਲ ਹੋ ਗਏ ਜੀ ਨਵੰਬਰ 17 ਤੋਂ ਰੈਗੂਲਰ ਕਰਨਾ ਬਣਦਾ ਪਰ ਹਜੇ ਤੱਕ ਉਹਨਾਂ ਨੂੰ ਨਹੀਂ ਕੀਤਾ ਵਲੰਟੀਅਰ ਕੈਟਾਗਰੀਆਂ ਨੇ ਜੀ 2500 ਰੁਪਈਆ ਤਨਖਾਹ 3,000-4,000 ਤਨਖਾਹ
12-12, 13-13, 14-14 साल हो गए लग्गियां नूं, उन्हां वास्ते कोई रेगुलर दी पॉलिसी नहीं हजे तक। कैप्टन अमरिंदर साहब ने जदों इह वोटां तों पहलां वादा कीता, एडे वड्डे वड्डे वादे कीते ने, फिर उह वादिआं ते सानूं तां लगदा खरे उतरना चाहिए था। जे उह ऐ चाहुंदे ने पिछली सरकार, पिछली सरकार दी वजह करके तुहानूं इह धरने तां देने पै रहे, मैनूं बड़ा क्लीयर कर दो, पिछली सरकार दी वजह करके धरने तां देने पै रहे। देखो सारियां सरकारां ने जी, असीं तां देख लिया जी 2005 ਜਿਹੜੀ ਉਹਨਾਂ ਨੇ ਗੱਲ ਲਿਆਂਦੀ ਹੈ ਜੀ, ਐਮਪਲੋਇਰ ਵੈਲਫੇਅਰ ਐਕਟ ਵੀ ਅਸੀਂ ਬਹੁਤ ਹੀ ਐਜੀਟੇਸ਼ਨ ਕਰਕੇ ਬਣਵਾਇਆ, ਐ ਨਹੀਂ ਗਵਰਨਮੈਂਟ ਨੇ ਲਿਆ ਕੇ ਡਟ ਕਰ ਡਟ ਕਰ ਅਸੀਂ ਡਟ ਕਰ। ਅਧਿਆਪਕਾਂ ਦੇ ਨਾਲ ਜਿਹੜੀ ਸਿਆਸਤ ਹੋ ਰਹੀ ਹੈ ਇਹ ਕਿੰਨੇ ਸਾਲਾਂ ਤੋਂ ਹੋ ਰਹੀ ਹੈ, ਇਹਦੇ ਲਈ ਕੌਣ ਜ਼ਿੰਮੇਵਾਰ? ਇਹ ਆਪ ਹੀ ਸਿਆਸਤ, ਇਹ 14-12-2015 ਦੀ ਚਿੱਠੀ ਹੈ, ਇਹ ਹਾਈ ਕੋਰਟ 'ਚ ਗਏ 15 ਅਧਿਆਪਕ ਕਿ ਜੀ ਸਾਡੀ ਬਰਾਬਰ ਤਨਖਾਹ ਕਰੋ, ਕੋਈ 2500 ਕੋਈ 5000 'ਤੇ ਲੱਗੇ ਹੋਏ ਸੀਗੇ। ਹਾਈ ਕੋਰਟ ਨੇ ਸਰਕਾਰ ਨੂੰ ਕਿਹਾ ਵੀ 3 ਮਹੀਨੇ 'ਚ ਫੈਸਲਾ ਕਰੋ। ਇਹ 14-12-2015 ਦਾ ਫੈਸਲਾ ਹੈ ਕਿ ਨਾ ਇਹਨਾਂ ਨੂੰ ਚੋਣ ਨਾਲ ਹੀ ਲਾਇਆ ਗਿਆ, ਨਾ ਇਹਨਾਂ ਦੀ ਕੋਈ ਕੁਆਲੀਫਿਕੇਸ਼ਨ ਉਸ ਤਰ੍ਹਾਂ ਦੀ ਹੈ, ਇਸ ਕਰਕੇ ਇਹਨਾਂ ਨੂੰ ਉਹਨਾਂ ਦੇ ਬਰਾਬਰ ਮੰਨਿਆ ਹੀ ਨਹੀਂ ਜਾ ਸਕਦਾ। ਹਾਈ ਕੋਰਟ ਦੇ ਫੈਸਲੇ ਦਾ ਆਰਡਰ ਹੈ, ਸਾਰੀਆਂ ਉਹ 'ਚ ਮੈਂ ਜਾਵਾਂਗਾ ਨਹੀਂ। ਇਹ ਆਰਡਰ ਹੈ ਹਾਈ ਕੋਰਟ ਤੋਂ ਬਾਅਦ ਸਪੀਕਿੰਗ ਆਰਡਰ ਪਾਸ ਕਰਿਆ, ਇਹ ਆਰਡਰ ਚੈਲੇਂਜ ਨਹੀਂ ਹੋਇਆ ਅੱਜ ਤੱਕ। ਮੈਂ ਸਾਰਾ ਵੈਬਸਾਈਟ ਲੱਭ ਲਿਆ ਕਿ ਵੀ ਕੋਈ ਇਹਨੇ ਕਿਸੇ ਨੇ ਚੈਲੇਂਜ ਹੀ ਕਰਤਾ ਹੋਵੇ ਕਿ ਜੀ ਆਰਡਰ ਹੀ ਗਲਤ ਕਰਤਾ। ਠੀਕ ਹੈ, ਸੋ ਜਿਹੜੀ ਜਿੱਥੋਂ ਤੱਕ ਸਵਾਲ ਹੈ ਸਰਕਾਰ ਦੇ ਵਿੱਚ ਤਨਖਾਹ, ਕਿਉਂਕਿ SSA RMSA ਦੇ ਅੰਡਰ ਨੇ, RSA SSA RMSA ਦਾ ਸਿਰਫ 1000 ਕਰੋੜ ਰੁਪਈਆ ਪੰਜਾਬ ਕੋਲ ਆ ਰਿਹਾ। ਆ ਪਿੱਛੇ 2013 'ਚ 14 'ਚ ਰੌਲਾ ਪਿਆ, ਹਾਈ ਕੋਰਟ 'ਚ ਰਿੱਟ ਗਈ, ਉਹਨਾਂ ਨੇ ਗਵਰਨਮੈਂਟ ਆਫ ਇੰਡੀਆ ਨੂੰ ਪੁੱਛਿਆ, ਉਹ ਕਹਿੰਦੇ ਦੇਖੋ ਜੀ ਸਰਕਾਰੀ ਵਕੀਲ ਨੇ ਕਿਹਾ ਵੀ 900 ਕਰੋੜ ਰੁਪਈਆ ਦੇਣਾ ਸੀ ਇਹਦੇ 'ਚੋਂ, ਅਸੀਂ ਆਪਦਾ 300 ਦਿੱਤਾ, 600 ਰੁਪਈਆ ਸੈਂਟਰ ਨਹੀਂ ਦੇ ਰਿਹਾ, ਇਹਨਾਂ ਦੀ ਉਹ ਪਈ ਆ, ਮੈਂ 600 ਰੁਪਈਆ ਸੈਂਟਰ ਨਹੀਂ ਦੇ ਰਿਹਾ। ਹੁਣ ਨਾ ਅਸੀਂ 1000 ਕਰੋੜ ਰੁਪਈਏ ਵਾਸਤੇ 10000 ਕਰੋੜ ਖਰਚ ਟੋਟਲ ਕਰ ਰਹੇ ਹਾਂ, 11000 ਕਰੋੜ, ਉਹ 'ਚੋਂ ਅਸੀਂ 10000 ਕਰੋੜ ਰੁਪਈਆ ਸਿਰਫ ਜੋ ਸੈਂਟਰ ਸਾਨੂੰ ਇਸ਼ਾਰੇ ਦੇਣਾ ਚਾਹੁੰਦਾ ਹੈ, ਆਹ ਕਰ ਦਿਓ, ਹੁਣ ਕੱਚੇ ਟੀਚਰ ਰੱਖ ਲਓ, ਹੁਣ ਪਹਿਲਾ ਟੀਚਰ ਰੱਖ ਲਓ, ਹੁਣ ਫਲਾਣਾ ਰੱਖ ਲਓ, ਅਸੀਂ ਉਹਦੇ ਉੱਤੇ ਲਾਤਾ ਕੰਪਲੀਟ। ਲੈਟ ਮੀ ਗੋ, ਉਹਨਾਂ ਦੀਆਂ ਸਕੀਮਾਂ ਥੱਲੇ ਆ ਕੇ ਅਸੀਂ ਕੀ ਕਰਿਆ, ਅਸੀਂ 1,14,000 ਟੀਚਰ ਭਰਤੀ ਕਰਿਆ ਹੋਇਆ, ਬੱਚਾ ਸਾਡੇ ਕੋਲ 23 ਲੱਖ, ਇੱਕ ਬੱਚੇ 20 ਬੱਚਿਆਂ ਪਿੱਛੇ ਇੱਕ ਟੀਚਰ ਆ ਰਿਹਾ ਸਰਕਾਰੀ ਸਕੂਲ 'ਚ। ਨੋਰਮਲ ਜਿਹੜਾ ਪ੍ਰਾਇਮਰੀ 30 ਦਾ ਅਤੇ 6ਵੀਂ ਤੋਂ ਲੈ ਕੇ 12ਵੀਂ ਤੱਕ ਹੈਗਾ 40 ਦਾ। ਦੂਜੀ ਗੱਲ ਕੀ ਹੈ, ਸੋ ਸਾਡੇ ਕੋਲ ਟੀਚਰ ਵਾਧੂ 75,000 ਟੀਚਰ ਚਾਹੀਦਾ, ਵਾਧੂ ਟੀਚਰ ਹੈ। ਤੀਜੀ ਗੱਲ, ਜਦ ਭਰਤੀ ਕਰੇ ਗਏ ਬਹੁਤ ਸਾਰੇ, ਇਹ ਹੁਣ ਕਹਿੰਦੇ ਨਾ ਗਿਣਤੀ ਦੱਸ ਨਹੀਂ ਰਹੇ, ਇਹਨਾਂ ਦਾ ਆਪਦਾ ਬਿਆਨ ਹੈ ਕਿ 3500 ਨੇ ਨਹੀਂ ਜੁਆਇਨ ਕਰਿਆ 88-86 ਚੋਂ, ਅਤੇ ਬਾਕੀਆਂ ਨੇ ਜੁਆਇਨ ਕਰ ਲਿਆ, ਇਹ ਆਪਦਾ ਇਹਨਾਂ ਦਾ ਬਿਆਨ ਹੈ, ਆਹ ਮੇਰੇ ਕੋਲ ਹੈ ਰੀਸੈਂਟ ਜੁਆਇਨ ਕਰਕੇ। ਕਿਵੇਂ ਕਰਗੇ ਕਿਵੇਂ ਨਹੀਂ ਕਰਗੇ ਉਹ ਤਾਂ ਉਹ ਵੀ ਤੱਕਾ, ਉਹ ਵੀ ਤੱਕਾ ਤੱਕੇ ਤੁੱਕੇ 'ਚ ਮੈਂ ਜਾਂਦਾ ਹੀ ਨਹੀਂ, ਮੈਂ ਵੀ ਐਜੀਟੇਟਰ ਰਿਹਾ, ਮੈਂ ਵੀ ਜਨਰਲ ਸੈਕਟਰੀ ਹਾਂ ਆਪਦੀ ਐਸੋਸੀਏਸ਼ਨ, ਡੋਂਟ ਸਪੀਕ, ਮੈਂ ਵੀ ਆਪਦੀ ਐਸੋਸੀਏਸ਼ਨ ਦਾ ਜਨਰਲ ਸੈਕਟਰੀ ਰਿਹਾ, ਜਿੱਦਾਂ ਹਸਪਤਾਲ 99 ਦਿਨ ਬੰਦ ਕਰੇ ਸੀ, ਮੈਂ ਅਪੋਜ਼ ਕਰਿਆ ਸੀ ਵੀ ਜੇ ਤੁਸੀਂ ਹਸਪਤਾਲ ਹੀ ਬੰਦ ਰੱਖਣੇ ਨੇ ਮੈਂ ਲੀਡਰ ਹੀ ਛੱਡੀ, ਆਈ ਐਮ ਨੋਟ ਰੈਡੀ ਟੂ ਬੀ ਯੋਰ ਲੀਡਰ, ਕਿਉਂਕਿ ਅਸੀਂ ਹਸਪਤਾਲ ਮਰੀਜ਼ਾਂ ਨੂੰ ਮਾਰਨ ਵਾਸਤੇ ਨਹੀਂ ਖੁੱਲ੍ਹੇ ਹੋਏ, ਸਾਡੀਆਂ ਲੜਾਈਆਂ ਹੋ ਸਕਦੀਆਂ ਸਰਕਾਰ ਨਾਲ, ਪਰ ਪਹਿਲੀ ਗੱਲ ਸਾਡਾ ਪ੍ਰਾਈਮ ਹੈ, ਅਸੀਂ ਐਥਿਕਸ ਕਰ ਦਿਓ। ਕੇਂਦਰੀ ਸਕੀਮ ਦੀ ਵਜ੍ਹਾ ਕਰਕੇ ਅਧਿਆਪਕਾਂ ਨੂੰ ਧੱਕੇ ਖਾਣੇ ਪੈ, ਬਿਲਕੁਲ ਕੇਂਦਰੀ ਸਕੀਮਾਂ ਕਰਕੇ, ਇੱਕ ਹੋਰ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਅਪੀਲਾਂ ਤੇ ਲਾਠੀਚਾਰਜ ਨਾਲ ਸੰਘਰਸ਼ ਨੂੰ ਨੱਪਣ ਦੀ ਕੋਸ਼ਿਸ਼ ਕਿਉਂ ਕੀਤੀ ਜਾ ਰਹੀ ਹੈਗੀ ਹੈ, ਇਹ ਸਭ ਵਿਚਾਲੇ ਸਿੱਖਿਆ ਮਹਿਕਮੇ ਦਾ ਰੋਲ ਕੀ ਹੈਗਾ, ਸਿੱਖਿਆ ਮੰਤਰੀ ਦਾ ਰੋਲ ਕੀ ਹੈਗਾ, ਅਤੇ ਸਿੱਖਿਆ ਸਕੱਤਰ ਦਾ ਰੋਲ ਕੀ ਹੈਗਾ, ਕਿਉਂਕਿ ਸਿੱਖਿਆ ਸਕੱਤਰ ਦੇ ਖਿਲਾਫ਼ ਇਹ ਅਧਿਆਪਕ ਧਰਨਾ ਮਾਰ ਰਹੇ ਆ ਕਿ ਸਿੱਖਿਆ ਸਕੱਤਰ ਨੂੰ ਹਟਾ ਦਿਉ, ਨਹੀਂ ਤਾਂ ਧਰਨੇ ਮਾਰਦੇ ਰਹਾਂਗੇ। ਸੰਘਰਸ਼ ਰੱਖਾਂਗੇ, ਬ੍ਰੇਕ ਤੋਂ ਬਾਅਦ ਵਾਪਸ ਆ ਰਹੇ ਹਾਂ। ਕੇਂਦਰੀ ਸਕੀਮਾਂ ਤੋਂ ਲੈ ਕੇ ਸਿੱਖਿਆ ਸਕੱਤਰ ਤੱਕ ਦਾ ਰੋਲ ਹੈ ਕੀ ਹੈ, ਬ੍ਰੇਕ ਤੋਂ ਵਾਪਸ ਆ ਕੇ ਪੁੱਛਣਾ ਜ਼ਰੂਰ ਹੈ। ਵੱਡਾ ਸਵਾਲ ਕਿਉਂ ਪੁੱਛ ਰਹੇ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ, ਪੰਜਾਬ ਵਿੱਚ ਅਧਿਆਪਕਾਂ ਨਾਲ ਵਾਅਦਾ ਖਿਲਾਫੀ ਵਾਲੀ ਸਿਆਸਤ ਕਿਉਂ ਆ? ਰਾਵੀ ਸਿੰਘ ਸਮਰਾਲਾ, ਮੈਨੂੰ ਇੱਕ ਸਵਾਲ ਦਾ ਜਵਾਬ ਦਿਉ। ਵਾਰ ਵਾਰ ਡਾਕਟਰ ਗਰਗ ਨੇ ਇੱਕ ਗੱਲ 'ਤੇ ਦਬਾਅ ਬਣਾਇਆ ਹੈਗਾ ਕਿ ਟੀਚਰ ਜ਼ਿਆਦਾ ਨੇ, ਬੱਚੇ ਉਨੇ ਨਹੀਂ ਹੈਗੇ, ਜੋ ਸਾਡਾ ਐਜੂਕੇਸ਼ਨ ਐਕਟ ਕਹਿੰਦਾ ਹੈਗਾ ਉਸ ਦੇ ਮੁਤਾਬਕ, ਜਿਹੜਾ ਸਿੱਖਿਆ ਸਾਡਾ ਐਕਟ ਕਹਿੰਦਾ ਹੈਗਾ। ਦੂਜਾ ਸਵਾਲ ਇਹ ਹੈਗਾ ਕਿ ਕੇਂਦਰੀ ਸਕੀਮ ਦੀ ਵਜ੍ਹਾ ਕਰਕੇ ਤੁਸੀਂ ਲੋਕੋਂ ਪਰੇਸ਼ਾਨ ਹੋ, ਨਾਲ ਤੁਹਾਡੇ ਨਾਲ ਸਰਕਾਰ ਪਰੇਸ਼ਾਨ ਆ, ਕੀ ਜਵਾਬ ਦਿਓਗੇ? ਪਹਿਲੀ ਤਾਂ ਗੱਲ ਇਹ ਜੀ, ਜਿਹੜੀ ਬੱਚਿਆਂ ਦੀ ਗਿਣਤੀ ਪਹਿਲਾਂ ਬਹੁਤ ਜ਼ਿਆਦਾ ਘੱਟ ਸੀ, ਉਹਦਾ ਕਾਰਨ ਕੀ ਆ? ਪਿਛਲੇ ਸਮੇਂ ਦੇ ਵਿੱਚ ਅੱਜ ਤੋਂ ਜਾਣੀ 10-15 ਸਾਲ ਪਹਿਲਾਂ ਗੌਰਮੈਂਟ ਨੇ ਰੱਜ ਕੇ ਸਰਕਾਰੀ ਸਕੂਲਾਂ ਨੂੰ ਖਾਲੀ ਕੀਤਾ, ਭਰਤੀ ਬਿਲਕੁਲ ਨਹੀਂ ਕੋਈ ਵੀ ਹੋਈ ਹੈਗੀ, ਇਸ ਕਰਕੇ ਪੰਜਾਬ ਦੇ ਲੋਕਾਂ ਦਾ ਸਰਕਾਰੀ ਸਕੂਲਾਂ ਤੋਂ ਮੋਹ ਉੱਠਿਆ, ਅਸੀਂ ਇਹ ਗੱਲ ਮੰਨਦੇ ਹਾਂ। ਪਰ ਜਦੋਂ ਹੁਣ ਯੂਥ ਦੀ ਭਰਤੀ ਹੋਈ ਆ, ਦੁਬਾਰਾ ਇਹ ਜਿੰਨਾ ਵੀ ਅਨਰੋਲਮੈਂਟ ਵਧੀ ਹੈ, ਮਿਸਟਰ ਸਮਰਾਲਾ ਤੁਸੀਂ ਇੱਕ ਗੱਲ ਇਹ ਮੰਨ ਸਕਦੇ ਹੋ ਕਿ ਅਧਿਆਪਕ ਜ਼ਿਆਦਾ ਹੈਗੇ ਆ? ਨਹੀਂ, ਸਾਨੂੰ ਇਹ ਕਹਿ ਰਹੇ, ਤੁਸੀਂ ਇਹ ਗੱਲ ਕਹਿ ਰਹੇ ਹੋ ਨਾ, ਬੱਚੇ ਇੱਕ ਮਿੰਟ ਸਵਾਲ ਸੁਣ ਲਓ, ਤੁਸੀਂ ਇੱਕ ਗੱਲ ਕਹਿ ਰਹੇ ਹੋ ਕਿ ਬੱਚਿਆਂ ਦੀ ਨਫ਼ਰੀ ਉੱਥੇ ਘੱਟ ਰਹੀ ਆ, ਸਰਕਾਰੀ ਸਕੂਲਾਂ ਲੁੱਟਿਆ ਗਿਆ, ਸਵਾਲ ਸੁਣ ਲਓ ਸਵਾਲ, ਬਿਲਕੁਲ ਬਿਲਕੁਲ, ਤੁਸੀਂ ਇਹ ਗੱਲ ਵੀ ਐਡਮਿਟ ਕਰਨ ਨੂੰ ਤਿਆਰ ਹੈਗੇ ਆ ਕਿ ਅਧਿਆਪਕ ਜ਼ਿਆਦਾ ਹੈਗੇ ਆ ਬੱਚਿਆਂ ਦੇ ਬਨਸਪਤ? ਨਹੀਂ ਐਡਮਿਟ ਕਰਨਾ? ਨਹੀਂ, ਅਸੀਂ ਨਹੀਂ ਐਡਮਿਟ ਕਰਦੇ ਜੀ। ਕਿਉਂ? ਜਿਹੜੀ ਗੱਲ ਡਾਕਟਰ ਸਾਹਿਬ ਕਹਿੰਦੇ ਨੇ ਵੀ ਇਹ 20 ਬੱਚੇ ਕਹਿੰਦੇ ਨੇ, ਇਹ ਸਾਨੂੰ ਇੱਕ ਗੱਲ ਸਪਸ਼ਟ ਆ ਜੀ, 119 ਮੁਲਕ ਇਹੋ ਜਿਹੇ ਨੇ ਜਿੱਥੇ 1:17 ਦੀ ਰੇਸ਼ੋ ਆ,
ਜਿਹੜੀ ਸਾਡਾ ਕੀ ਮੁਲਖ ਨਹੀਂ ਨਹੀਂ ਜੋ ਸਾਡਾ ਜੋ ਸਾਡਾ ਨਹੀਂ ਨਹੀਂ ਅਸੀਂ ਤਾਂ ਕਹਿੰਦੇ ਸਾਡਾ ਅਸੀਂ ਤਾਂ ਇਹ ਗੱਲ ਕਹਿ ਰਹੇ ਹਾਂ ਉਹ ਜੋ ਸਾਡਾ ਐਕਟ ਕਹਿੰਦਾ ਉਸ ਐਕਟ ਦੇ ਮੁਤਾਬਕ ਕੀ ਪੰਜਾਬ ਵਿੱਚ ਅਧਿਆਪਕਾਂ ਦੀ ਗਿਣਤੀ ਜ਼ਿਆਦਾ ਹੈ ਜਾਂ ਨਹੀਂ ਨਹੀਂ ਬਿਲਕੁਲ ਨਹੀਂ ਕਿਉਂਕਿ ਵੱਖ ਵੱਖ ਤਰ੍ਹਾਂ ਡਟ ਗਰਗ ਜਾਂ ਹੋਰ ਜਿਹੜੇ ਅੰਕੜੇ ਜਿਹਨਾਂ ਕੋਲ ਹੈਗੇ ਉਹ ਗਲਤ ਹੈ ਨਹੀਂ ਬਿਲਕੁਲ ਨਹੀਂ ਅਸੀਂ ਨਹੀਂ ਮੈਂ ਤੁਹਾਡੇ ਨਾਲ ਮੈਂ ਇਤਫਾਕ ਰੱਖਦਾ ਮਿਸਟਰ ਸਮਰਾਲਾ ਤੁਹਾਡੇ ਤੇ ਤਸ਼ੱਦਦ ਹੋਇਆ ਅਸੀਂ ਉਸ ਗੱਲ ਨਾਲ ਤੁਹਾਡੇ ਨਾਲ ਖੜੇ ਹਾਂ ਅਸੀਂ ਪਰ ਜੋ ਐਕਚੁਅਲ ਪੋਜੀਸ਼ਨ ਹੈ ਕੀ ਹੈ ਅਸੀਂ ਉਸ ਤੇ ਗੱਲ ਕਰ ਸਕਦੇ ਨਹੀਂ ਕਰ ਸਕਦੇ ਬਿਲਕੁਲ ਕਰ ਸਕਦੇ ਸਮਰਾਲਾ ਮੈਂ ਇੱਕ ਸਿੰਪਲ ਜਿਹਾ ਸਵਾਲ ਕੀਤਾ ਕਿ ਅਧਿਆਪਕਾਂ ਦੀ ਗਿਣਤੀ ਬੱਚਿਆਂ ਦੇ ਮੁਕਾਬਲੇ ਜ਼ਿਆਦਾ ਹੈ ਜਾਂ ਨਹੀਂ ਨਹੀਂ ਸਾਨੂੰ ਨਹੀਂ ਲੱਗਦਾ ਜੀ ਕਿਉਂਕਿ ਜਿਸ ਤਰ੍ਹਾਂ ਦੇ ਸਾਡੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਨੇ ਉਹ ਬਹੁਤ ਹੀ ਗਰੀਬ ਤਬਕੇ ਦੇ ਬੱਚੇ ਪੜ੍ਹਦੇ ਨੇ ਉਹਨਾਂ ਨੂੰ ਵੱਧ ਅਧਿਆਪਕਾਂ ਦੀ ਸਮਾਂ ਤੇ ਲੋੜ ਆ ਵੱਧ ਉਹਨਾਂ ਨੂੰ ਟੀਚਰਾਂ ਦੀ ਲੋੜ ਆ ਵੱਧ ਉਹਨਾਂ ਨੂੰ ਪੜ੍ਹਾਉਣ ਦੀ ਲੋੜ ਆ ਉਹਨਾਂ ਨੂੰ ਤੁਸੀਂ ਤਾਂ ਡਿਮਾਂਡ ਕਰੀ ਜਾਂਦੇ ਖਾਲੀ ਪੋਸਟਾਂ ਤੁਰੰਤ ਭਰੋ ਅਸੀਂ ਤਾਂ ਕਹਿੰਦੇ ਹਾਂ ਜੀ ਖਾਲੀ ਪੋਸਟਾਂ ਪਈਆਂ ਨੇ ਇਹ ਸਾਡਾ ਨਹੀਂ ਗੌਰਮੈਂਟ ਦੇ ਜਾਣੀ ਜਿੰਨੇ ਵੀ ਗੌਰਮੈਂਟ ਆ ਪੰਜਾਬ ਸਰਕਾਰ ਦੇ ਵੱਖ ਵੱਖ ਲੈਟਰ ਕੱਢ ਕੇ ਦੇਖ ਲਓ ਤੁਸੀਂ ਉਹ ਬਹੁਤ ਸਾਰੀਆਂ ਪੋਸਟਾਂ ਉਹਨਾਂ ਨੇ ਖਾਲੀ ਕਹੀਆਂ ਚਾਹੇ ਸਾਡੇ ਮੁੱਖ ਅਧਿਆਪਕ ਦੀ ਪੋਸਟ ਦੇਖ ਲਓ ਸਾਡੇ ਲੈਕਚਰਾਰ ਦੀ ਪੋਸਟ ਖਾਲੀ ਪ੍ਰਿੰਸੀਪਲ ਦੀ ਦੇਖ ਲਓ ਪੀਐਨ ਦੀ ਪੋਸਟ ਖਾਲੀ ਦੇਖ ਲਓ ਤੁਹਾਨੂੰ ਪੋਸਟਾਂ ਖਾਲੀ ਨੇ ਇੱਕ ਮਿੰਟ ਮੈਨੂੰ ਇੱਕ ਸਵਾਲ ਦਾ ਜਵਾਬ ਦੇ ਦਿਓ ਕੇਂਦਰੀ ਯੋਜਨਾ ਦੇ ਕਾਰਨ ਤੁਹਾਡੀ ਇੰਨੀ ਇੰਨਾ ਤਸ਼ੱਦਦ ਟਾਇਆ ਜਾ ਰਿਹਾ ਜਾਂ ਪੰਜਾਬ ਸਰਕਾਰ ਦੀ ਨਾਕਾਮੀ ਦੇਖੋ ਜੀ ਪੰਜਾਬ ਸਰਕਾਰ ਦੀ ਤਾਂ ਬਿਲਕੁਲ ਨਾਕਾਮੀ ਕਹਿੰਦੇ ਹਨ ਕੇਂਦਰ ਦੀ ਕੋਈ ਨਾਕਾਮੀ ਨਹੀਂ ਦੇਖੋ ਜੀ ਜਿਸ ਤਹਿਤ ਤੁਹਾਨੂੰ ਰੱਖਿਆ ਗਿਆ ਸਪਸ਼ਟ ਤੁਹਾਨੂੰ ਦੱਸਿਆ ਸਾਨੂੰ ਕੋਈ ਕੇਂਦਰ ਨੇ ਨਹੀਂ ਰੱਖਿਆ ਜੀ ਸਾਡੇ ਕੋਲ 9 ਡਾਕੂਮੈਂਟ ਨੇ ਪੜ੍ਹ ਸਕਦੇ ਹੋ ਤੁਸੀਂ ਇਹਦੇ ਵਿੱਚ ਸਪਸ਼ਟ ਰੱਖਿਆ ਵੀ ਪੰਜਾਬ ਸਰਕਾਰ ਨੇ ਜਿਹੜੇ ਭਰਤੀ ਕਰਨੇ ਸੀ ਅਧਿਆਪਕ ਉਹ ਪੰਜਾਬ ਸਰਕਾਰ ਨੇ ਹੀ ਭਰਤੀ ਕਰਨੇ ਸੀ ਇਸ ਗੱਲ ਦਾ ਜਵਾਬ ਦੇ ਦਿਓ ਦੇਖੋ ਗੱਲ ਇਹ ਹੈ ਜਦ ਕੇਂਦਰ ਨੇ ਇੱਕ ਫਲੋਟ ਕਰੀ ਸਕੀਮ SSA ਉਦੋਂ ਬਾਅਦ RMSA ਉਦੋਂ ਬਾਅਦ ਰੂਸਾ 'ਚ ਤਾਂ ਬਲਕਿ PTA ਦੇ ਵਿੱਚੋਂ ਰੱਖੇ ਜਾ ਰਹੇ ਨੇ ਅਧਿਆਪਕ ਉਹਨਾਂ ਨੇ ਕਿਹਾ ਵੀ ਤੁਸੀਂ ਆਏ ਭਰਤੀ ਕਰੋ ਤਾਂ ਸਾਰੀਆਂ ਸਟੇਟਾਂ ਨੂੰ ਕਿਹਾ ਵੀ ਤੁਸੀਂ ਭਰਤੀ ਕਰਨੇ ਨੇ ਪਰ ਆਹ ਅਸੀਂ ਤੁਹਾਨੂੰ ਪੈਸੇ ਦੇਵਾਂਗੇ ਸਿਰਫ ਇੱਕ ਗੱਲ ਦੂਜੀ ਗੱਲ ਮੈਂ ਆ ਰਿਹਾ ਜਿਹੜੀ ਮੈਂ ਦੂਜੀ ਗੱਲ ਆ ਰਿਹਾ ਉਹ ਇਹ ਹੈ ਕਿ ਕੇਂਦਰ ਹਰ ਵਾਰੀ ਆਪਦੇ ਰੂਲ ਬਦਲ ਦਿੰਦਾ ਹੈ ਸਟੇਟ ਸਰਕਾਰਾਂ ਰਿਸੀਵਿੰਗ ਐਂਡ 'ਚ ਨੇ ਮੈਂ 1992-93 ਦੇ ਵਿੱਚ ਮੈਨੂੰ ਮੇਰੇ ਕੋਲ ਆਇਆ ਮੈਂ ਮੇਰਾ ਉਹ ਸੀਗਾ ਅਸੀਂ ਇੱਕ ਲਿਟਰੇਸੀ ਕੰਪੇਨ ਚਲਾ ਰਹੇ ਸੀ ਮੈਂ ਕੰਸਲਟੈਂਟ ਸੀ ਨੈਸ਼ਨਲ ਲਿਟਰੇਸੀ ਮਿਸ਼ਨ ਦਾ ਕਿ ਜੀ ਇਹ DPEP ਡਿਸਟ੍ਰਿਕਟ ਪ੍ਰਾਇਮਰੀ ਐਜੂਕੇਸ਼ਨ ਪ੍ਰੋਗਰਾਮ ਚਲਾ ਲਓ ਮੈਂ ਪੰਜਾਬ 'ਚ ਅਪੋਜ਼ ਕਰਿਆ ਵੀ ਇਹ ਭੱਠਾ ਭੇਜੂ ਸਾਡੇ ਪੰਜਾਬ ਦਾ ਸਾਡੇ ਸਕੂਲ ਰੈਗੂਲਰ ਸਕੂਲ ਨੇ ਰੈਗੂਲਰ ਟੀਚਰ ਅਸੀਂ ਰੱਖਦੇ ਹਾਂ ਹੁਣ ਨਾਕਾਮੀ ਕਿੰਨੀ ਹੈ ਕੇਂਦਰ ਦੀ ਨਾਕਾਮੀ ਆ ਜਾਂ ਸੂਬਾ ਸਰਕਾਰ ਦੀ ਨਾਕਾਮੀ ਦੋਨਾਂ ਦੀ ਹੈ ਦੋਨਾਂ ਦੀ ਹੈ 77 ਦੀ ਵੀ ਨਾਕਾਮੀ ਹੈ ਨਹੀਂ ਇੰਡੀਵਿਜੂਅਲ 77 ਕੌਣ ਹੈ ਇੰਡੀਵਿਜੂਅਲ 77 ਦਾ ਕੋਈ ਰੋਲ ਨਹੀਂ ਇੰਡੀਵਿਜੂਅਲ 77 ਦਾ ਕੋਈ ਰੋਲ ਨਹੀਂ ਕਲੈਕਟਿਵਲੀ ਸਾਨੂੰ ਦੇਖਣਾ ਪਊਗਾ ਜਿਆਦਾ ਹੁਣ ਤੱਕ ਕਲੈਕਟਿਵਲੀ ਦੇਖਣਾ ਪਊਗਾ ਸਾਨੂੰ ਵੀ ਕੈਨ ਨਾਟ ਪਲੀਜ਼ ਬਟ ਵੀ ਕੈਨ ਨਾਟ ਸੇ ਕਿ ਅੱਜ ਦੀ ਸਰਕਾਰ ਕਮੀ ਆ 2014 ਦੀ ਗਲਤ ਸੀ ਜਾਂ 2014 ਦਾ ਸੈਕਟਰੀ ਗਲਤ ਸੀ ਇਹ ਨਹੀਂ ਅਸੀਂ ਕਹਿ ਸਕਦੇ ਇਹ ਇੱਕ ਪਿਛਲੇ 15 ਸਾਲ 'ਚ ਲਗਾਤਾਰ ਬਿਲਡਅਪ ਹੋਇਆ ਜਿਹਦੇ ਵਿੱਚ ਅੱਜ ਇਹ ਕਹਿ ਰਹੇ ਨੇ ਕਿ ਜੀ ਟੀਚਰ ਸਾਨੂੰ ਤਾਂ ਠੀਕ ਹੈ ਇਹਨਾਂ ਨੂੰ ਲੱਗਦਾ ਹੋਊਗਾ ਜਿਹਨਾਂ ਮੁਲਕਾਂ ਦੀ ਗੱਲ ਕਰਦੇ ਨੇ ਉੱਥੇ ਜਾ ਕੇ ਇਹ ਤਾਂ ਦੇਖੋ ਟੀਚਰ ਕਿਹਨਾਂ ਪੜ੍ਹਾਉਂਦਾ 8.5% ਦੇ ਬੱਚਿਆਂ ਨੂੰ 52% ਬੱਚਿਆਂ ਨੂੰ ਤਕਸੀਮ ਨਹੀਂ ਕਰਨੀ ਆਉਂਦੀ ਦੂਜੀ ਦੀ ਕਿਤਾਬ ਨਹੀਂ ਪੜ੍ਹਨੀ ਆਉਂਦੀ 25% ਬੱਚਿਆਂ ਨੂੰ 8.5 ਦਿਆਂ ਨੂੰ ਇਹ ਸਰਵੇ ਨੇ ਅਰੇ ਉਦੋਂ ਦੇ ਨੇ ਜਦ ਬੱਚੇ ਘੱਟ ਨੇ ਟੀਚਰ ਵੱਧ ਨੇ ਫਿਰ ਜੇ ਇੱਕ ਮਿੰਟ ਡਟ ਕਰ ਨਹੀਂ ਤੁਸੀਂ ਜਿਹੜੀ ਗੱਲ ਕਹੀ ਹੈ ਮੈਂ ਤੁਹਾਡੀ ਗੱਲ ਅੱਗੇ ਵਧਾ ਰਿਹਾ ਬੱਚਿਆਂ ਨੂੰ ਆ ਨਹੀਂ ਆਉਂਦਾ ਉਹ ਨਹੀਂ ਆਉਂਦਾ ਜੇ ਬੱਚਿਆਂ ਨੂੰ ਨਹੀਂ ਆਉਂਦਾ ਹੈਗਾ ਸਾਡੇ ਐਜੂਕੇਸ਼ਨ ਸਿਸਟਮ ਦਾ ਕਸੂਰ ਹੈਗਾ ਜਾਂ SSA ਰਮਸਾ ਦੇ ਤਹਿਤ ਜੋ ਬੰਦੇ ਰੱਖੇ ਗਏ ਆ ਜੋ ਅਧਿਆਪਕ ਰੱਖੇ ਗਏ ਉਹਨਾਂ ਦਾ ਕਸੂਰ ਦੋਨਾਂ ਦਾ ਕਸੂਰ ਹੈ ਕਿਉਂਕਿ ਅਸੀਂ ਪ੍ਰਾਈਵੇਟਾਈਜੇਸ਼ਨ ਸ਼ੁਰੂ ਕਰਤੀ ਉਹਦੇ ਵਿੱਚ ਟੀਚਰ ਉਹਦੇ ਵਿੱਚ ਜਿਹੜਾ 4 ਪੈਸਿਆਂ ਵਾਲਾ ਹੈ ਉਹਦੇ ਵਿੱਚ ਮੇਰੇ ਵਰਗਾ ਡਾਕਟਰ ਸਭ ਸ਼ਾਮਿਲ ਹੋ ਗਏ ਵੀ ਪ੍ਰਾਈਵੇਟ ਨੂੰ ਭੇਜੋ ਆਪਦੇ ਬੱਚੇ ਜਿਹੜੇ ਬੱਚੇ ਉੱਥੇ ਆ ਇਲਾਹਾਬਾਦ ਹਾਈਕੋਰਟ ਦਾ ਫੈਸਲਾ ਆਇਆ ਜੱਜ ਸਾਹਿਬ ਨੇ ਲਿਖਿਆ ਵੀ ਕਿਉਂਕਿ ਜਿਹੜੇ ਫੈਸਲਾ ਕਰਨ ਵਾਲੇ ਨੇ ਇਹਨਾਂ ਦਾ ਤਾਂ ਫਰਕ ਹੀ ਨਹੀਂ ਪੈਂਦਾ ਬੱਚਾ ਉੱਥੇ ਪੜ੍ਹੇ ਨਾ ਪੜ੍ਹੇ ਸਕੂਲ ਬੰਦ ਹੋਵੇ ਨਾ ਹੋਵੇ ਇਸ ਕਰਕੇ ਜਾਂ ਤਾਂ ਜਿਹੜਾ ਸਾਰਾ ਸਰਕਾਰੀ ਮੁਲਾਜ਼ਮ ਹੈ ਜਿਹੜਾ ਸਰਕਾਰ ਲਿਖ ਜਾਣ ਤਨਖਾਹ ਉਹਦਾ ਬੱਚਾ ਸਕੂਲ 'ਚ ਜਾਵੇ ਸਰਕਾਰੀ ਤਾਂ ਇਹ ਠੀਕ ਹੋਊਗਾ ਨਹੀਂ ਨਹੀਂ ਹੋਣਾ ਠੀਕ ਹੈ ਗਗਨਦੀਪ ਚੱਡਾ ਤੁਸੀਂ ਇਸ ਗੱਲ ਇਤਫਾਕ ਰੱਖਦੇ ਹੋ ਕਿ ਜਿਹੜਾ ਸਰਕਾਰੀ ਅਫਸਰ ਹੈਗਾ ਸਰਕਾਰੀ ਮੁਲਾਜ਼ਮ ਹੈਗਾ ਜਾਂ ਈਵਨ ਕਿ ਜੋ ਰਾਜਨੀਤੀ ਦੇ ਵਿੱਚ ਕਦਮ ਰੱਖੇ ਹੋਏ ਜਿੰਨੇ ਕੋਈ ਵਿਧਾਇਕ ਹੈਗਾ ਕੋਈ MP ਹੈਗਾ ਉਹਨਾਂ ਦੇ ਸਾਰਿਆਂ ਦੇ ਬੱਚੇ ਸਰਕਾਰੀ ਸਕੂਲਾਂ ਜਾਣ ਕੇ ਤਾਂ ਇਹੋ ਜਿਹੇ ਤਸ਼ੱਦਦ ਸਿੱਖਿਆ ਤੰਤਰ ਦਾ ਵਿਗਾੜ ਉਹ ਸਾਰਾ ਰੁਕ ਸਕੇਗਾ ਦੇਖੋ ਜੀ ਸਰਕਾਰੀ ਸਿੱਖਿਆ ਨੂੰ ਪ੍ਰਮੋਟ ਕਰਨਾ ਬਹੁਤ ਜ਼ਰੂਰੀ ਹੈ ਇਸ ਵੇਲੇ ਜਿਹੜਾ ਪੂਰੇ ਇੰਡੀਆ ਦੇ ਵਿੱਚ ਸਰਕਾਰੀ ਐਜੂਕੇਸ਼ਨ ਦਾ ਜਿਹੜਾ ਪੱਧਰ ਹੈ ਉਹ ਨੀਵਾਂ ਹੁੰਦਾ ਜਾ ਰਿਹਾ ਕੋਈ ਵੀ ਬੰਦਾ ਪ੍ਰੈਫਰ ਨਹੀਂ ਕਰਦਾ ਛੇਤੀ ਛੇਤੀ ਆਪਣੇ ਬੱਚਿਆਂ ਨੂੰ ਉਸ ਸਕੂਲਾਂ ਦੇ ਵਿੱਚ ਪਾਉਣ ਵਾਸਤੇ ਕਿਉਂਕਿ ਉੱਥੇ ਬਹੁਤ ਸਾਰੀਆਂ ਕਮੀਆਂ ਨੇ ਇਨਫਰਾਸਟ੍ਰਕਚਰ ਦੀਆਂ ਕਮੀਆਂ ਨੇ ਸਿਲੇਬਸ ਹੈ ਜਾਂ ਟੀਚਿੰਗ ਮੈਥੋਡੋਲੋਜੀ ਹੈ ਬੜਾ ਕੁਛ ਹੈ ਬਟ ਇਸ ਚੀਜ਼ 'ਤੇ ਕੰਮ ਕੀਤਾ ਜਾ ਸਕਦਾ ਜੇ ਨੀਅਤ ਹੋਵੇ
ਉਹੀ ਚੀਜ਼ ਸਾਡੇ ਦਿੱਲੀ ਦੇ ਵਿੱਚ ਲਾਗੂ ਕਰ ਦਿਆ ਕਦੀ ਸਰ ਬਜਟ ਨਹੀਂ ਸਾਨੂੰ ਕਰਦਾ ਸਾਡੇ ਖਜ਼ਾਨਾ ਮੰਤਰੀ ਕਹਿੰਦੇ ਆ ਮੇਰੇ ਕੋਲ ਬਜਟ ਨਹੀਂ ਹੈਗਾ ਤਾਂ ਮੈਂ ਕਿੱਥੋਂ ਦੇ ਦਵਾਂ ਸਰ ਇਹ ਚੀਜ਼ਾਂ ਦੇਖੋ ਇੱਕ ਜਿਹੜੀ ਸਰਕਾਰ ਹੁੰਦੀ ਹੈ ਰਿਸੋਰਸਿਸ ਪੈਦਾ ਕਰਨਾ ਇਨਕਮ ਪੈਦਾ ਕਰਨਾ ਇੱਕ ਸਰਕਾਰ ਦਾ ਕੰਮ ਹੈ ਤੇ ਇਹ ਜੇ ਨੀਅਤ ਹੋਵੇ ਸਾਡੀ ਦਿੱਲੀ ਸਰਕਾਰ ਦਾ ਨੀਅਤ ਮਾੜੀ ਹੈ ਨੀਅਤ ਬਿਲਕੁਲ ਮਾੜੀ ਹੈ ਸਰ ਬਿਲਕੁਲ ਮਾੜੀ ਹੈ ਤੁਸੀਂ ਦੇਖ ਹੀ ਰਹੇ ਹੋ ਕਿ ਸਰਿਆਮ ਜਿਹੜੇ ਵਰਡਸ ਹੈ ਉਹਨਾਂ ਨੂੰ ਹੁਣ ਟਵਿਸਟ ਕਰ ਰਹੇ ਮਤਲਬ ਕੁਛ ਹੋਰ ਬਣਾ ਰਹੇ ਤੇ ਦੇਖੋ ਪਹਿਲੀ ਗੱਲ ਇੱਕ ਮੈਂ ਜਿਹੜੀ ਮੈਂਸ਼ਨ ਕਰਨਾ ਚਾਹੁੰਦਾ ਜੇ ਨੀਅਤ ਹੋਵੇ ਤਾਂ ਦਿੱਲੀ ਸਰਕਾਰ ਕਰ ਰਹੀ ਹੈ ਇਸ ਵੇਲੇ ਦੇ ਆਰ ਡੂਇੰਗ ਜੋ ਦਿੱਲੀ ਸਰਕਾਰ ਕੋਲ ਬਜਟ ਇਹਨਾਂ ਕੋਲ ਨਹੀਂ ਹੈਗਾ ਨਾ ਸਰ ਉਹਦੀ ਡਿਸਟ੍ਰੀਬਿਊਸ਼ਨ ਹੈ ਕਿ ਕੀ ਡਿਸਟ੍ਰੀਬਿਊਸ਼ਨ ਅਸੀਂ ਐਜੂਕੇਸ਼ਨ ਨੂੰ ਐਲੋਕੇਟ ਕਰ ਰਹੇ ਹਾਂ ਕਿ ਐਜੂਕੇਸ਼ਨ ਨੂੰ ਪ੍ਰਾਇੋਰਟੀ ਦਿੱਲੀ ਸਰਕਾਰ ਦੇ ਰਹੀ ਹੈ ਇਹ ਨਹੀਂ ਦੇ ਰਹੀ ਓਬਵੀਅਸਲੀ ਨਹੀਂ ਦੇ ਰਹੀ ਐਜੂਕੇਸ਼ਨ ਦੇ ਅਮਰਿੰਦਰ ਤੁਸੀਂ ਇਸ ਗੱਲ ਨਾਲ ਇਤਫਾਕ ਰੱਖਦੇ ਹੋ ਕਿਸ ਨਾਲ ਜੀ ਜਿਹੜੀ ਗੱਲ ਇਹ ਕਹਿ ਰਹੇ ਕਿ ਸਾਡੇ ਕੋਲ ਤਾਂ ਬਜਟ ਨੀਤ ਦੇ ਹਿਸਾਬ ਨਾਲ ਚੱਲਦਾ ਨਹੀਂ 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 ਗੱਲ ਦੇਖੋ ਮੈਂ ਤੁਸੀਂ ਜਿਹੜਾ ਹੈਗਾ ਇਹ ਸਾਰਾ ਕੁਝ ਗਰਗ ਸਾਹਿਬ ਨੇ ਇਹਨਾਂ ਨੇ ਸਾਰਾ ਉਲਝਾਤਾ ਘਮਾਤਾ ਮੈਂ ਇੱਕੋ ਲਫ਼ਜ਼ ਤੁਸੀਂ ਕਲੀਅਰ ਕਰ ਦਿਓ ਵੀ ਬਜਟ ਇਹਨਾਂ ਮੇਰਾ ਸਵਾਲ ਤਾਂ ਸੁਣ ਲਓ ਪਹਿਲਾਂ ਵੀ ਬਜਟ ਇਹਨਾਂ ਕੋਲੇ ਹੈ ਨਹੀਂ ਜਾਂ ਬਜਟ ਤੁਸੀਂ ਛੱਡ ਕੇ ਨਹੀਂ ਗਏ ਦੇਖੋ ਮੈਂ ਉਹਦਾ ਜਵਾਬ ਦੇ ਦਿੰਦਾ ਸਾਰੇ ਪਹਿਲੀ ਗੱਲ ਇਹ ਹੈ ਕਿ ਇਟਸ ਅ ਡੈਮੋਕ੍ਰੈਟਿਕ ਕੰਟਰੀ ਅੱਜ ਕੀ ਗਲਤੀਆਂ ਹੋਈਆਂ ਵੀ ਕੀ ਨਹੀਂ ਹੋਈਆਂ ਵੀ ਦਿੱਲੀ ਨੇ ਜਾਂ ਪੰਜਾਬ ਨੇ ਕੀ ਟੀਚਰ ਰੱਖੇ ਕੀ ਉਹਨਾਂ ਦੀ ਰੇਸ਼ੋ ਸੀ ਇਹਨਾਂ ਟੀਚਰਾਂ ਦਾ ਕੀ ਨੁਕਸ ਉਹ ਹੈਗਾ ਇਹਨਾਂ ਦਾ ਕੀ ਕਸੂਰ ਹੈਗਾ ਵਿਚਾਰਿਆਂ ਦਾ ਜਿਹੜੇ ਬੰਦੇ 45-45 ਹਜ਼ਾਰ ਰੁਪਏ ਤੇ ਤੁਸੀਂ ਰੱਖ ਲਿਆ ਔਰ 15-15 ਹਜ਼ਾਰ ਰੁਪਇਆ ਕਿਸੇ ਨੇ ਲੋਨ ਲੈ ਲਿਆ ਕਿਸੇ ਨੇ ਕੁਛ ਕਰ ਲਿਆ ਕਿਸੇ ਨੇ ਕੁਛ ਕਰ ਲਿਆ ਹਾਊਸ ਬਣਾਉਣ ਵਾਸਤੇ ਉਹਨਾਂ ਨੂੰ ਤੁਸੀਂ ਕੱਲ੍ਹ ਕੁੱਟ ਰਹੇ ਆ ਇਹਨਾਂ ਦੀ ਗੱਲ ਕਰ ਰਿਹਾ ਮੈਂ ਇਹ ਕਹਿੰਦੇ ਜੀ ਵਾਇਲੈਂਸ ਹੈ ਜਿਹੜੀ ਹਮੇਸ਼ਾ ਦੁਖਦਾਈ ਹੁੰਦੀ ਹੈ ਜਿਸ ਦਿਨ ਕੈਪਟਨ ਅਮਰਿੰਦਰ ਸਿੰਘ ਤੇ ਉਹਨਾਂ ਦੀ ਸਾਰੀ ਟੀਮ ਬਾਦਲ ਸਾਹਿਬ ਦੇ ਦਰਵਾਜ਼ੇ ਦੇ ਉੱਤੇ ਗਈ ਸੀ ਧਰਨਾ ਲਾਉਣ ਵਾਸਤੇ ਬਾਦਲ ਸਾਹਿਬ ਆ ਕੇ ਬਾਹਰ ਬੈਠ ਗਏ ਸੀ ਉਹ ਵੀ ਇੱਕ ਜਿਹੜੇ ਫੋਕਸ ਰਹੀ ਹੈ ਅਧਿਆਪਕਾਂ ਤੇ ਜੇ ਇਹੋ ਜੇ ਧਰਨੇ ਵਿੱਚ ਗਰਾਉਣ ਲੱਗ ਪਿਆ ਤਾਂ ਫਿਰ ਤੁਹਾਡੇ ਤੋਂ ਗਿਣਤੀ ਨਹੀਂ ਹੋਣੀ ਸਾਰੇ ਨਹੀਂ ਨਹੀਂ ਮੈਂ ਸਿੰਪਲ ਤੁਹਾਨੂੰ ਸਵਾਲ ਕਰ ਰਿਹਾ ਨਕਾਮੀ ਕਹਿੰਦੀ ਹੈਗੀ ਆ ਡਾਟਾ ਗਰਗ ਜਦੋਂ ਇਹ ਗੱਲ ਕਹਿੰਦੇ ਆ 15 ਸਾਲ ਇੱਕ ਮਿੰਟ ਸੁਣ ਲਓ ਸਾਰੇ ਪਾਸੇ ਡਾਟਾ ਗਰਗ ਜਦੋਂ ਕਹਿੰਦੇ ਆ 15 ਸਾਲ ਦੀਆਂ ਪੁਰਾਣੀਆਂ ਨੀਤੀਆਂ ਨੇ ਸਿੱਖਾਂ ਦਾ ਖਰਾਬ ਕੀਤਾ ਉਹਦਾ ਕੀ ਜਵਾਬ ਦੋਗੇ ਤੁਸੀਂ ਮੈਂ ਨੀਤੀਆਂ ਦੀ ਗੱਲ ਨਹੀਂ ਕਰਦਾ ਮੈਂ ਨੀਤੀਆਂ ਖਰਾਬ ਹੈ ਜਾਂ ਠੀਕ ਹੈ ਮੈਂ ਇਸ ਗੱਲ ਚਾਹੁੰਦਾ ਹੀ ਨਹੀਂ ਮੈਂ ਇਹ ਗੱਲ ਕਰਦਾ ਕਿ ਇਹਨਾਂ ਟੀਚਰਾਂ ਦਾ ਕੀ ਕਸੂਰ ਹੈਗਾ ਜੇ ਇੱਕ ਤਾਂ ਨੰਬਰ ਦੋ ਇਸ ਮੁੱਦੇ ਤੇ ਸਿਆਸਤ ਚਾਹੁੰਦੇ ਹੋ ਜਿਹੜੀ ਸਿਆਸਤ ਚਾਹੁੰਦੇ ਹੋ ਕੰਕਰੀਟ ਸੋਲੂਸ਼ਨ ਨਹੀਂ ਚਾਹੁੰਦੇ ਇਹ ਕਹਿੰਦੇ ਆ ਮੈਂ ਕਹਿੰਦਾ ਕੰਕਰੀਟ ਸੋਲੂਸ਼ਨ ਕਿਹਨੇ ਕੱਢਣਾ ਉਹਨਾਂ ਨੇ ਕੱਢਣਾ ਜਿਹੜੇ ਜਾ ਕੇ ਉਹਨਾਂ ਦੇ ਧਰਨਿਆਂ ਦੇ ਵਿੱਚ ਬੈਠ ਕੇ ਤੁਹਾਨੂੰ ਲੱਗਦਾ ਕਿ ਪੰਜਾਬ ਵਿੱਚ ਅਧਿਆਪਕ ਜ਼ਿਆਦਾ ਨੇ ਨਹੀਂ ਨਹੀਂ ਮੈਨੂੰ ਨਹੀਂ ਲੱਗਦਾ ਹੈਗਾ ਵੀ ਡਾਟਾ ਕਰਕੇ ਝੂਠ ਬੋਲਦੇ ਪਏ ਨਹੀਂ ਨਹੀਂ ਠੀਕ ਉਹ ਵੀ ਠੀਕ ਕਹਿੰਦੇ ਹੋ ਸਕਦੇ ਆ ਪਰ ਜਿੰਨਾ ਕਿ ਮੈਂ ਦੇਖਦਾ ਹੋ ਸਕਦਾ ਕਿ ਬਹੁਤ ਜਿਹੜੇ ਤੁਸੀਂ ਇਸ ਗੱਲ ਤੇ ਕਿਉਂ ਨਹੀਂ ਅਸੀਂ ਹਕੀਕਤ ਵੱਲ ਕਿਉਂ ਨਹੀਂ ਜਾ ਰਹੇ ਨਹੀਂ ਜਿਹੜੇ ਜਾਂ ਤਾਂ ਕਹਦੋ ਵੀ ਇਹ ਹਕੀਕਤ ਆ ਜਿਹੜੀ ਗਲਤ ਆ ਡਾਟਾ ਕਰਕੇ ਜਿਹੜੇ ਦੂਰ ਦਰਾਡੇ ਵਾਲੇ ਸ਼ਹਿਰ ਹੈ ਪਿੰਡ ਹੈਗੇ ਆ ਉਹਨਾਂ ਦੇ ਵਿੱਚ ਜ਼ਰੂਰ ਹੈਗਾ ਬੱਚੇ ਘੱਟ ਹੈਗੇ ਆ ਲੋਕਾਂ ਦਾ ਆਪਣਾ ਰੁਝਾਨ ਹੈਗਾ ਕਿਸੇ ਹਰੇਕ ਬੰਦੇ ਨੂੰ ਆਪਣਾ ਰਾਈਟ ਹੈਗਾ ਕਿ ਉਹ ਬੱਚੇ ਨੂੰ ਕਿਤੇ ਪੜ੍ਹਾਵੇ ਕਿਤੇ ਨਾ ਪੜ੍ਹਾਵੇ ਆਪਾਂ ਕਹਿੰਦੇ ਆ ਕਿ ਸਰਕਾਰੀ ਜਿਹੜਾ ਬੰਦਾ ਹੈਗਾ ਉਹਦੇ ਬੱਚੇ ਨੂੰ ਚੱਕ ਕੇ ਜੀ ਸਰਕਾਰੀ ਜਿੱਥੇ ਮਰਜ਼ੀ ਨੂੰ ਪੜ੍ਹਾਵੇ ਜਿੰਨੇ ਪੈਸੇ ਜਿੰਨੇ ਜੇਬ ਸਰਦੀ ਆ ਸਿੰਪਲ ਇਹ ਗੱਲ ਕਰਦਾ ਕਿ ਡੈਮੋਕ੍ਰੇਸੀ ਵਾਲੀ ਗੱਲ ਹੈਗੀ ਆ ਇਹਨਾਂ ਟੀਚਰਾਂ ਦਾ ਕੋਈ ਕਸੂਰ ਨਹੀਂ ਹੈਗਾ ਸੰਡੇ ਵਾਲੇ ਦਿਨ ਇਹ ਧਰਨਾ ਲਾ ਰਹੇ ਸੰਡੇ ਵਾਲੇ ਦਿਨ ਥੋੜਾ ਦੇਖ ਲਾ ਬ੍ਰੇਕ ਤੋਂ ਪਹਿਲਾਂ ਮੈਂ ਡਾਕਟਰ ਸੰਤ ਤੁਹਾਡੇ ਤੋਂ ਸਵਾਲ ਲੈਣਾ ਚਾਹੁੰਦਾ ਇਹਨਾਂ ਟੀਚਰਾਂ ਦਾ ਕੋਈ ਕਸੂਰ ਨਹੀਂ ਹੈਗਾ ਨੀਤੀਆਂ ਗਲਤ ਹੋਈਆਂ ਤੇ ਨੀਤੀਆਂ ਗਲਤ ਹੋਣ ਦੇ ਨਾਲ ਨੀਤ ਵੀ ਮਾੜੀ ਆ ਸਰਕਾਰਾਂ ਦੀ ਮੈਂ ਪਹਿਲੀ ਵਾਰੀ ਤੋਂ ਲੈ ਕੇ ਹੁਣ ਤੱਕ ਟੀਚਰਸ ਨੂੰ ਬਲੇਮ ਨਹੀਂ ਕੀਤਾ ਮੈਂ ਬਲੇਮ ਇਹ ਕਰਦਾ ਵੀ ਇਹ ਜੇ ਜਜ਼ਬਾ ਹੋਵੇ ਜੇ ਜਜ਼ਬਾ ਹੋਵੇ ਭੁੱਖੇ ਮਰਦੇ ਲੋਕਾਂ ਨੇ ਆਜ਼ਾਦੀ ਦੀ ਲੜਾਈ ਲੜੀ ਹੈ ਜੇ ਇਹਨਾਂ 'ਚ ਜਜ਼ਬਾ ਹੈ ਪੜ੍ਹਾਉਣ ਦਾ ਐਂਡ ਦੇ ਆਰ ਟੀਚਰਸ ਟੂ ਦੀ ਕੋਰ ਦੈਨ ਦੇ ਸ਼ੁੱਡ ਹੈਵ ਬੀਨ ਇਨ ਸਕੂਲਸ ਦੇ ਸ਼ੁੱਡ ਹੈਵ ਟੋਟ ਦੀ ਚਿਲਡਰਨ ਐਂਡ ਦੈਨ ਦੇ ਸ਼ੁੱਡ ਹੈਵ ਫੋਰਸ ਦੀ ਗਵਰਨਮੈਂਟ ਕੇ ਰਿਜ਼ਲਟ ਵੇਖ ਲਓ ਪੈਸੇ ਕੀ ਦੇ ਰਿਹਾ ਸਾਨੂੰ ਐਂਡ ਦੈਨ ਦੇ ਸ਼ੁੱਡ ਹੈਵ ਇਹਨਾਂ ਨੇ ਫੋਰਸ ਕੀਤਾ ਇਹਨਾਂ ਨੇ ਤੁਹਾਨੂੰ ਫੋਰਸ ਕੀਤਾ ਤੁਸੀਂ 8 ਵਾਰ ਮੀਟਿੰਗ ਨਹੀਂ ਕੀਤੀ ਨਹੀਂ ਨਹੀਂ ਕੋਈ ਫੋਰਸ ਕੀਤਾ ਹੁਣ ਕੀ ਹੋ ਗਈ ਮੀਟਿੰਗ ਫਿਰ ਹੁਣ ਵੀ ਹੋਣੀ ਹੁਣ ਮੀਟਿੰਗ ਹੋਣੀ ਹੋਣੀ ਆ ਰਹੀ ਸਰਕਾਰ ਨਹੀਂ ਹੋਣੀ ਹੋਣੀ ਆ ਰਹੀ ਹੋਗੀ ਮੀਟਿੰਗ ਜਵਾਦਾ ਲਾ ਲਓ ਬੋਲੋ ਹੋਗੀ ਮੀਟਿੰਗ ਮੈਂ ਦੱਸੂਗਾ ਤਾਂ ਹੀ ਆ ਮੀਟਿੰਗ 8 ਵਾਰੀ ਕੈਨਸਲ ਕਿਉਂ ਹੋਈ ਆ ਇਹ ਆਪ ਹੀ ਭੱਜ ਜਾਂਦੇ ਆ ਆਪ ਭੱਜ ਨਹੀਂ ਭੱਜੇ ਬਿਲਕੁਲ ਨਹੀਂ ਭੱਜੇ ਛੋੜੇ ਬ੍ਰੇਕ ਲੈਣੇ ਫਿਰ ਤੇ ਵਾਪਸ ਆਵਾਂਗੇ ਭੱਜਦਾ ਕੌਣ ਪਿਆ ਹੈਗਾ ਬ੍ਰੇਕ ਤੋਂ ਵਾਪਸ ਆ ਕੇ ਸਵਾਲ ਪੁੱਛਾਂਗੇ ਜ਼ਰੂਰ ਜਾ ਕੇ ਅਧਿਆਪਕਾਂ ਦਾ ਨਿਆਂ ਕਦੋਂ ਤੱਕ ਹੁੰਦਾ ਰਹੇਗਾ ਸਵਾਲ ਬੜਾ ਮਹੱਤਵਪੂਰਨ ਹੈਗਾ ਜੋ ਮਾਮਲੇ ਦੀ ਜੜ੍ਹ ਤੱਕ ਪਹੁੰਚਣ ਦੀ ਕੋਈ ਕੋਸ਼ਿਸ਼ ਨਹੀਂ ਕਰਦਾ ਪਿਆ ਹੈਗਾ ਸਿੱਖਿਆ ਤੰਤਰ ਦੇ ਵਿੱਚ ਵਿਗਾੜ ਜੇ ਪਿਆ ਹੈਗਾ ਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਵੇਗਾ ਜਿਸ ਮੁਲਕ ਕੋਲੇ ਜਿਸ ਸੂਬੇ ਕੋਲੇ ਜਿਸ ਸਮਾਜ ਕੋਲੇ ਸਿੱਖਿਆ ਨਹੀਂ ਹੈਗੀ ਉਸ ਦਾ ਭਵਿੱਖ ਨਹੀਂ ਹੈਗਾ ਤੇ ਪਰ ਸਿੱਖਿਆ ਦੇ ਮਾਮਲੇ ਦੇ ਵਿੱਚ ਸ਼ਾਇਦ ਸਾਡਾ ਬਜਟ ਹੈ ਸਾਡੀਆਂ ਉਂਗਲਾਂ ਪਿੱਛੇ ਖਿੱਚ ਲੈਂਦਾ ਸਾਡੀ ਜ਼ੁਬਾਨ ਹੈ ਜਿਹੜੀ ਉਸ ਬਜਟ ਤੇ ਬੋਲਦੀ ਨਹੀਂ ਉਦੋਂ ਇਹ ਜਵਾਬ ਦਿੱਤਾ ਜਾਂਦਾ ਤੁਸੀਂ ਇਸ ਕੁਰਸੀ ਤੇ ਆ ਜਾਓ ਤਾਂ ਇਸ ਤਾਂ ਸਮੱਸਿਆ ਦਾ ਹੱਲ ਹੋ ਸਕਦਾ ਹੈ ਸਵਾਲ ਕਰਨਾ ਕੁਛ ਨਹੀਂ ਹੋਣਾਗਾ ਸਵਾਲ ਕਰਨ ਨਾਲ ਹੋਵੇਗਾ ਜ਼ਰੂਰ ਜੇ ਸਵਾਲ ਚੰਗੇ ਪੁੱਛੇ ਜਾਣਗੇ ਬ੍ਰੇਕ ਤੋਂ ਵਾਪਸ ਆ ਰਹੇ ਹਾਂ
ਤੁਸੀਂ ਜੋ ਕੁਆਲੀਫਿਕੇਸ਼ਨ ਤੁਹਾਡੀ ਚਾਹੀਦੀ ਹੈਗੀ ਉਸ ਨੂੰ ਫੁਲਫਿਲ ਕਰਦੇ ਹੋ? ਬਿਲਕੁਲ ਪੂਰੀ ਕੁਆਲੀਫਿਕੇਸ਼ਨ ਹੈ ਜੀ, ਐਡ ਹੋ ਕੇ ਭਰਤੀ ਹੋਈ ਹੈ ਸਾਰੇ ਟੀਚਰਾਂ ਦੀ, ਅਤੇ ਇਹ ਜੋ ਵੀ ਸਮੇਂ ਸਿਰ ਜਾਣੀ ਉਸ ਵੇਲੇ ਭਰਤੀ ਦੇ ਨਿਯਮ ਸੀਗੇ ਉਹ ਨਿਯਮਾਂ ਦੇ ਨਾਲ ਹੀ ਭਰਤੀ ਹੋਈ ਹੈ। ਕਿਹੜੇ ਕਿਹੜੇ ਉਸ ਵੇਲੇ ਕਿਹੜੇ ਨਿਯਮ ਸੀ ਥੋੜਾ ਸਮਝਾ ਸਕਦੇ ਹੋ? 2009 ਦੇ ਵਿੱਚ 8-9 ਦੇ ਵਿੱਚ ਜਦੋਂ ਸਾਡੀ ਭਰਤੀ ਹੋਈ ਹੈ ਜੀ, ਉਸ ਵੇਲੇ ਜਾਣੀ ਬੀ ਐਡ ਦੇ ਨਾਲ ਸਾਡੇ ਕੋਲ ਜਿਹੜੀ ਟੈਟ ਪਾਸ ਨਹੀਂ ਟੈਟ ਨਹੀਂ ਸੀ ਇੱਕ ਮਿੰਟ ਟੈਟ ਉਸ ਤੋਂ ਬਾਅਦ ਤਾਨੀ ਸਾਹਿਬ ਰੁਕ ਜਾਓ, ਉਸ ਵੇਲੇ ਜੋ ਗ੍ਰੈਜੂਏਸ਼ਨ ਹੁੰਦੀ ਸੀਗੀ ਜਾਂ ਪੋਸਟ ਗ੍ਰੈਜੂਏਸ਼ਨ ਸੀ ਉਸ ਵੇਲੇ ਭਰਤੀ ਹੋਏ ਟੀਚਰ? ਇੱਕ ਮਿੰਟ ਜੀ, ਕਲੀਅਰ ਕਰ ਟੈਟ ਪਾਸ ਹੈ, ਇੱਕ ਮਿੰਟ ਜੀ ਗੱਲ ਕਲੀਅਰ ਕਰ ਦਈਏ। 2011 ਦੇ ਵਿੱਚ ਸਾਡੇ ਟੀਚਰ ਭਰਤੀ ਹੋਏ, ਉਸ ਵੇਲੇ ਸੂਬੇ ਨੇ ਟੈਸਟ ਰੱਖਤਾ, ਉਹ ਟੈਸਟ ਦੇ ਨਾਲ ਟੀਚਰ ਆ ਗਏ। 2013 ਦੇ ਵਿੱਚ ਟੈਟ ਆ ਗਿਆ ਜੀ, ਉਸ ਵੇਲੇ ਟੈਟ ਦੇ ਨਾਲ ਭਰਤੀ ਹੋਈ, ਜਾਣੀ ਸੂਬੇ ਨੇ ਟੈਟ ਰੱਖਤਾ ਉਸ ਵੇਲੇ ਟੈਟ ਨਾਲ ਭਰਤੀ ਹੋਣੀ, ਜਿਹੜੀ ਜੋ ਜੋ ਕੁਆਲੀਫਿਕੇਸ਼ਨ ਜਿਹੜੀ ਪੁਰਾਣੀ ਭਰਤੀ ਹੈਗੀ 2008-09 ਵਾਲੀ ਜਿਹੜੀ ਤੁਸੀਂ ਜ਼ਿਕਰ ਕਰਦੇ ਹੋ, ਬਿਲਕੁਲ ਉਹਨਾਂ ਦਾ ਟੈਟ ਕਲੀਅਰ ਹੈ? ਨਹੀਂ, ਉਹਨਾਂ ਦਾ ਟੈਟ ਦੀ ਲੋੜ ਹੀ ਨਹੀਂ ਹੈ। ਅੱਛਾ, ਕਿਉਂਕਿ ਉਸ ਵੇਲੇ ਤੋਂ 2011 ਤੋਂ ਪਹਿਲਾਂ ਦੇ ਟੀਚਰ ਨੇ ਜਿਹੜੇ ਉਹਨਾਂ ਦੀ ਟੈਟ ਦੀ ਲੋੜ ਹੀ ਨਹੀਂ ਹੈ, ਲੋੜ ਨਹੀਂ ਹੈ। ਹਾਂ, ਇਹ ਯਾਨੀ ਕਿ ਤੁਸੀਂ ਸਿਟੀ ਦੇ ਨਿਯਮੇ ਨੇ ਇਹ, ਜੋ ਕੁਆਲੀਫਿਕੇਸ਼ਨ ਹੈਗੀ ਤੁਸੀਂ ਫੁਲਫਿਲ ਕਰਦੇ? ਬਿਲਕੁਲ ਫੁਲਫਿਲ ਕਰਦੇ। ਇਹਦਾ ਮਤਲਬ ਸਰਕਾਰ ਨੇ ਜੋ ਤੁਹਾਡਾ ਵਾਅਦਾ ਕੀਤਾ ਸੀਗਾ ਸਰਕਾਰ ਉਹ ਵਾਅਦਾ ਪੂਰਾ ਨਹੀਂ ਕਰਦੀ, ਮਤਲਬ ਇਹੀ ਹੈ? ਹਾਂਜੀ, ਬਿਲਕੁਲ ਜੀ। ਡਾਕਟਰ ਗਰਗ, ਸੰਖੇਪ 'ਚ ਦੱਸੋ। ਮੈਂ ਛੋਟੀ ਛੋਟੀ ਗੱਲ ਦੱਸਦਾ, ਇੱਕ ਤਾਂ ਸਿਲੇਬਸ ਦੀ ਗੱਲ ਕਰੀ ਹੈ, 45 ਸਕੂਲ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਅਫੀਲੇਟਡ ਹੈ ਅਤੇ ਉਹਦਾ ਸਿਲੇਬਸ ਇੱਕੋ ਹੀ ਹੈ ਅਤੇ ਇਮਤਿਹਾਨ ਵੀ ਇੱਕੋ ਜਿਹੇ ਹੁੰਦੇ ਨੇ। 1100 ਸਕੂਲ CBSE ਨਾਲ ਅਫੀਲੇਟਡ ਹੈ, ਉਹਦਾ ਵੀ ਇੱਕੋ ਹੀ ਸਿਲੇਬਸ ਹੈ, ਚਾਹੇ ਪ੍ਰਾਈਵੇਟ ਹੈ ਚਾਹੇ ਸਰਕਾਰੀ ਹੈ, ਕੇਂਦਰੀ ਵਿਦਿਆਲਿਆ CBSE ਨਾਲ ਸਰਕਾਰੀ ਸਕੂਲ ਵੀ ਨੇ। ਸੋ ਇਸ ਕਰਕੇ ਅਸੀਂ ਉਹ ਸਿਲੇਬਸ ਦੀ ਕਨਫਿਊਜ਼ਨ ਕ੍ਰੀਏਟ ਕਰੀ ਵੀ ਨਹੀਂ, ਉੱਥੇ ਸਿਲੇਬਸ ਵੱਖਰਾ ਪ੍ਰਾਈਵੇਟ ਦਾ ਵੱਖਰਾ, ਉਹ ਇਹ ਨਹੀਂ ਹੈ। ਇਮਤਿਹਾਨ ਵੀ ਉਸੇ ਉਹੀ ਬੋਰਡ ਲੈਂਦੇ ਨੇ, ਇਮਤਿਹਾਨ ਕੋਈ ਪ੍ਰਾਈਵੇਟ ਬੋਰਡ ਨਹੀਂ ਲੈਂਦਾ, ਸਵਾਏ ICSE ਦੇ। ICSE ਇੱਕ ਉਹਨਾਂ ਦਾ ਕ੍ਰਿਸ਼ਨ ਦਾਬ ਦਾ ਬੋਰਡ। ਮੇਰਾ ਸਵਾਲ ਇਹ ਸੀ ਇਹਨਾਂ ਦਾ ਵਿਤਕਰਾ ਕਿਉਂ? ਮੈਂ ਜਿਹੜੀ ਗੱਲ ਤੇ ਮੈਂ ਪਹਿਲਾਂ ਆਉਣਾ ਵੀ ਇੱਕ ਤਾਂ ਸਿਲੇਬਸਾਂ ਦੀ ਗੱਲ ਹੋਈ ਸੀ, ਅਸੀਂ ਕਈ ਵਾਰੀ ਨਾ ਇਸ ਤਰ੍ਹਾਂ ਸਾਰੀਆਂ ਸਿਆਸਤਾਂ ਦਾ ਇਹ ਸਿੱਖਿਆ ਦੇ ਉੱਤੇ ਕੇਂਦਰ ਨਹੀਂ ਹੈ, ਉਹ ਵੋਟਾਂ 'ਚ ਕੇਂਦਰ ਹੈ, ਹੁਣ ਵੀ ਵੋਟਾਂ 'ਚ ਕੇਂਦਰ ਹੈ। ਆ ਮੇਰੇ ਕੋਲ ਵੀਡੀਓ ਪਈ ਹੈ ਜੀ, ਤੋਂ ਕਹਿੰਦੇ ਨੇ ਵੀ ਹੁਣ ਅਮਰਿੰਦਰ ਸਿੰਘ ਸਾਡੇ ਕੋਲ ਆਏਗਾ, ਕੋਈ ਐ ਨਹੀਂ ਵੀ ਕਾਂਗਰਸ ਸਰਕਾਰ ਕੋਈ ਬਹੁਤ ਚੰਗੀ ਹੈ, ਇਹਨੇ ਬਹੁਤ ਚੰਗੇ ਕੰਮ ਕਰਤੇ ਜਾਂ ਇਹ ਚੰਗੇ ਕੰਮ ਕਰ ਦੂਗੀ, ਇਹਨੂੰ ਮੈਨੂੰ ਕੋਈ ਭੁਲੇਖਾ ਨਹੀਂ ਇਸ ਦੇ ਵਿੱਚ। ਸਵਾਲ ਇਹ ਹੈ ਕਿ ਤੁਸੀਂ ਜਦ ਵੀ ਹੁਣ ਸਾਡੇ ਕੋਲ ਆਊਗਾ ਇੰਨੀ ਐਰੋਗੈਂਸ ਨਾਲ, ਤੁਸੀਂ ਇੱਕ ਪਾਸੇ ਕਹਿੰਦੇ ਅਸੀਂ ਵਿਕਟਮ ਹਾਂ, ਦੂਜਾ ਜਿਹੜਾ ਟੈਟ ਇੱਕ ਬੱਚੇ ਟੈਟ ਪਾਸ ਕਰਕੇ ਬੈਠੇ ਨੇ, ਟੀਚਰ ਐਲੀਜੀਬਿਲਿਟੀ ਟੈਸਟ ਉਹਨੂੰ ਕਹਿੰਦੇ ਨੇ, ਉਹਨਾਂ ਨੂੰ ਜੋਬ ਨਹੀਂ ਮਿਲ ਰਹੀ, ਇਹ ਜਿਹੜੇ SSA ਅਤੇ RMSA ਦੇ ਅੰਡਰ ਟੀਚਰ ਲੱਗੇ ਨੇ, ਇਹ ਬਿਨਾਂ ਪੋਸਟਾਂ ਕ੍ਰੀਏਟ ਹੋਏ ਹੋਏ ਲੱਗੇ ਨੇ, ਕਿਉਂਕਿ ਉਹਦੇ ਅੰਡਰ ਪੋਸਟਾਂ ਕ੍ਰੀਏਟ ਹੋਈਆਂ ਨੇ, ਇਹ ਸਰਕਾਰ ਦੀਆਂ ਰੈਗੂਲਰ ਪੋਸਟਾਂ ਨਹੀਂ ਹੈਗੀਆਂ। ਸਰਕਾਰ ਨੂੰ ਰੈਗੂਲਰ ਪੋਸਟਾਂ ਕ੍ਰੀਏਟ ਕਰਨੀਆਂ ਪੈਣਗੀਆਂ, ਆਪਦੇ ਬਜਟ 'ਚ ਲੈਣੀਆਂ ਪੈਣਗੀਆਂ, ਜਦੋਂ ਕ੍ਰੀਏਟ ਕਰਦੀਆਂ ਪੋਸਟਾਂ ਦੇ ਰੂਲ ਨੇ, ਇਹ ਪਹਿਲਾਂ ਉਹ 3 ਸਾਲ ਨੋਨ ਪਲੈਨ ਪੋਸਟ ਹੈ, ਇਹ ਨੋਨ ਪਲੈਨ ਬਣਦੀ ਹੈ। ਤੁਸੀਂ ਕਹੀ ਹੈ ਕਿ ਟੈਟ ਪਾਸ ਬੈਠੇ ਹੋਏ ਆ, ਟੀਚਰ ਬੈਠੇ ਹੋਏ ਆ, ਇਹਦਾ ਮਤਲਬ ਜਿਹੜੇ ਟੈਟ ਪਾਸ ਟੀਚਰ ਆ ਉਹਨਾਂ ਦਾ ਵੀ ਦਬਾਅ ਸਰਕਾਰ 'ਤੇ ਹੈਗਾ? ਉਹ ਤਾਂ ਵਿਚਾਰੇ ਕੱਲੇ ਕੱਲੇ ਬੈਠੇ ਨੇ, ਕਿਉਂਕਿ ਉਹ ਤਾਂ ਉਹਨਾਂ ਤਾਂ ਨੌਕਰੀ ਨਹੀਂ ਮਿਲੀ, ਟੈਟ ਵੀ ਪਾਸ ਕਰ ਰਿਹਾ, ਜੋਬ ਹੈ ਨਹੀਂ, ਉਹ ਇਹ ਕਹਿ ਰਹੇ ਨੇ। ਹਾਈ ਕੋਰਟ 'ਚ ਵੀ ਗਏ ਨੇ ਕੁਛ ਬੱਚੇ, ਚਾਹੇ ਥੋੜ੍ਹੇ ਗਏ ਨੇ। ਮੈਂ ਹੁਣ ਜਿਹੜੀ ਗੱਲ ਕਹਿਣਾ, ਮੈਂ ਇਹ ਕਹਿਣਾ ਕਿ ਸਾਨੂੰ ਅਸੀਂ ਕਰੀਏ ਜੀ ਫਲਾਣੇ ਇੱਕ ਬੱਚੇ ਵਾਸਤੇ ਗੱਡੀ ਜਾਂਦੀ ਹੈ ਜੀ, ਇਹੋ ਜਿਹੀਆਂ ਗੱਲਾਂ ਬੜੀਆਂ ਅਸੀਂ ਇਹ ਲੋਜੀਕਲ ਕਰਦੇ ਹਾਂ ਮੁਲਕਾਂ ਦੀ, ਜੇ ਉਹਨਾਂ ਦੀ ਐਗਜ਼ਾਮਪਲ ਕਰਨੀ ਫਿਰ ਉਹ ਜਿਹਾ ਕੰਮ ਕਰਕੇ ਦਿਖਾਓ। ਅਸੀਂ ਆਪਣੇ ਮੁਲਕ ਦੀ ਗੱਲ ਕਰੀਏ, ਅਸੀਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਸਰਕਾਰੀ ਸਕੂਲਾਂ 'ਚ ਹੀ ਅਸੀਂ ਪੜ੍ਹੇ ਹਾਂ, ਸਾਡੇ ਟੀਚਰਾਂ ਨੂੰ ਤਨਖਾਹ ਵੀ ਘੱਟ ਮਿਲਦੀ ਸੀ, ਜਾਂ ਐਂ ਵੀ ਲਾਈਏ। ਹੁਣ ਜਦ ਅਸੀਂ ਪ੍ਰਾਈਵੇਟ ਜੇ ਜਿਹੜੇ ਲੋਕ ਜੋੜਦੇ ਨੇ ਪੈਸਿਆਂ ਨਾਲ ਤਨਖਾਹ ਨਾਲ, ਜੇ ਤਨਖਾਹ ਹੀ ਇੱਕ ਕ੍ਰਾਈਟੀਰੀਆ ਹੈ ਤਾਂ ਪ੍ਰਾਈਵੇਟ ਸਕੂਲਾਂ ਦੇ ਟੀਚਰਾਂ ਨੂੰ ਤਾਂ ਬਹੁਤ ਹੀ ਘੱਟ ਤਨਖਾਹ ਮਿਲਦੀ ਹੈ। ਅਤੇ ਉਹਨਾਂ ਨੂੰ ਮੈਂ, ਕਿਉਂਕਿ ਮੈਂ ਉਹ ਕਮੇਟੀ ਦਾ ਮੈਂਬਰ ਰਿਹਾ, ਮੇਰੇ ਕੋਲ ਸਾਰੇ ਸਕੂਲਾਂ ਦਾ ਡਾਟਾ ਕਿ ਕਿਹੜੇ ਟੀਚਰ ਨੂੰ ਕਿੰਨੀ ਕਿੰਨੀ ਤਨਖਾਹ ਦਿੰਦੇ ਨੇ, ਜਿਹੜਾ ਆਪ ਲਿਖਦੇ ਨੇ 45। ਫਿਰ ਮੈਨੂੰ ਇੱਕ ਸਵਾਲ, ਥੋੜ੍ਹਾ ਜਵਾਬ ਦਿਓ। ਚਲੋ ਇਹਨਾਂ ਨੂੰ ਰੱਖਿਆ ਗਿਆ ਪਹਿਲਾਂ, ਇਹਨਾਂ ਨਾਲ ਵਾਅਦਾ ਕੀਤਾ ਗਿਆ, ਉਹ ਵਾਅਦਾ ਤਾਂ ਪੂਰਾ ਕਰਨਾ ਬਣਦਾ ਸੀ ਸਰਕਾਰ ਨੂੰ ਵੀ ਅਸੀਂ ਤੁਹਾਡੀਆਂ ਤਨਖਾਹਾਂ ਇੰਨੀਆਂ ਕਰਾਂਗੇ? ਉਹ ਇਹ ਨਹੀਂ, ਇਹ ਫਰਕ ਹੈ, ਇੱਥੇ ਵੀ ਫਰਕ ਹੈ ਇੱਕ। 2014 ਦੇ ਵਿੱਚ ਵੀ ਜੇ 13-14 'ਚ ਇੱਕ ਰੂਲ ਬਣਾਇਆ ਸਰਕਾਰ ਨੇ ਇਨ ਇਟਸ ਓਨ ਵਿਜ਼ਡਮ ਕਿ ਜਿਹੜਾ ਵੀ ਭਰਤੀ ਹੋਏਗਾ ਅਸੀਂ ਬੇਸਿਕ ਪੇ 'ਤੇ ਭਰਤੀ ਕਰਾਂਗੇ, ਉਹ ਰੂਲ ਬਣ ਗਿਆ। ਉਹਦੇ 'ਚ ਹਰੇਕ ਹੀ ਜਿਹੜਾ ਆਇਆ ਉਹ ਬੇਸਿਕ ਪੇ 'ਤੇ ਆਇਆ। ਹੁਣ ਜੇ ਤੁਸੀਂ ਆਪਦੀਆਂ ਸ਼ਰਤਾਂ, ਇਹ ਸ਼ਰਤਾਂ ਨੂੰ ਕੋਈ ਬਦਲੋ, ਇਹ ਸ਼ਰਤਾਂ ਬਦਲੀਆਂ ਕਹਿੰਦੇ ਨੇ ਵੀ ਸਾਡੀਆਂ ਸ਼ਰਤਾਂ ਬਦਲੋ, ਸਾਨੂੰ ਰੈਗੂਲਰ ਕਰੋ, ਪਰ ਉਹ ਰੂਲ ਜਿਹੜਾ 2014 ਦਾ ਉਹ ਲਾਗੂ ਨਾ ਕਰੋ। ਜੇ ਤੁਸੀਂ ਸ਼ਰਤਾਂ ਨਹੀਂ ਬਦਲੀਆਂ, ਇਹਨਾਂ ਨੂੰ ਕੋਈ ਤਨਖਾਹ ਨਹੀਂ ਰੋਕ ਰਿਹਾ, ਇਹਨਾਂ ਨੂੰ ਕੋਈ ਤਨਖਾਹ ਨਹੀਂ ਕੱਟ ਰਿਹਾ, ਇਹ ਲੋਕਾਂ ਨੂੰ ਸਹੀ ਪੋਜੀਸ਼ਨ ਦੱਸਣ ਪਹਿਲਾਂ ਤਾਂ ਵੀ ਦੇਖੋ ਜੀ, ਗੱਲ ਇਹ ਹੈ ਕਿ ਅਸੀਂ ਕਹਿੰਦੇ ਹਾਂ ਸਾਨੂੰ ਰੈਗੂਲਰ ਉਹ 2014 ਦੇ ਅੰਡਰ ਜਿਹੜੇ ਕਰੇ ਹੋਏ ਨੇ ਉਹ ਫਿਰ ਕੱਲ੍ਹ ਨੂੰ ਕੋਰਟ, ਸਰਕਾਰਾਂ ਕੀ ਨੇ, ਇਹ ਸਰਕਾਰ ਆਵੇ, ਬੀ ਆਵੇ, ਸੀ ਆਵੇ, ਕੋਰਟਾਂ ਸਭ ਨੂੰ ਓਪਨ ਨੇ ਨਾ, ਕੱਲ੍ਹ ਨੂੰ ਕੋਰਟਾਂ ਦੇ ਵਿੱਚ ਸਰਕਾਰਾਂ ਕੀ ਜਵਾਬ? ਮੈਂ ਤਾਂ ਤੁਹਾਨੂੰ ਪਹਿਲਾਂ ਦੱਸਾਂ ਵੀ ਇੱਥੇ ਕੋਰਟ ਦੇ ਵਿੱਚ ਕੁਐਸਚਨ ਰੇਜ਼ ਹੋ ਗਿਆ, ਇਹ ਕੁਐਸਚਨ ਉਹੀ SSA ਰਮਸਾ 2014 ਤੁਸੀਂ ਹਵਾਲਾ ਦੇ ਰਹੇ ਹੋ ਕਿ ਇਹਨਾਂ ਨੂੰ ਬੇਸਿਕ ਪੇ ਦਾ ਕਿਹਾ ਗਿਆ? ਮੈਂ ਦੱਸਾਂ, ਇਹਨਾਂ ਨੂੰ ਨਹੀਂ ਕਿਹਾ ਗਿਆ ਜੀ, ਉਹ ਪੂਰੀ ਜਨਰਲ ਨੋਟੀਫਿਕੇਸ਼ਨ ਵੀ
सवाल यह है दूजा हाई कोर्ट ने यह कहता हालांकि मैं एजीटेटर हाँ मैं एजीटेशन के हक चा पर मैं इदा दी नहीं हाई कोर्ट ने कहता भी तुम आए नहीं मूव करोगे जे तुम एक एक्सट्रीम पर जाओगे भी 3500 बंदा हो 5000 हो गिनती भी नहीं मैं जाता ਤੁਸੀਂ ਇਹ ਗੱਲ ਦੇ ਉੱਤੇ ਤਾਂ ਕਹਿ ਦਿਓ ਵੀ ਬੱਚਿਆਂ ਦੀ ਪੜ੍ਹਾਈ ਹੋ ਕਿਉਂ ਨਹੀਂ ਰਹੀ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਇਹ ਲੀਡਰਸ਼ਿਪ ਇਹ ਕਹੇ ਵੀ ਜਿੰਨਾ ਬੱਚਿਆਂ ਨੇ ਮੈਂ ਇਹ ਕਹਿਣਾ ਹੁਣ ਕਹਿਣਾ ਮੈਂ ਜਿਹੜਾ ਬੰਦਾ ਇਨਸਾਫ ਵਾਸਤੇ ਨਹੀਂ ਲੜਦਾ ਆਪਦੇ ਵਾਸਤੇ ਇਕੱਲੇ ਵਾਸਤੇ ਲੜਦਾ ਮੈਂ ਉਹਦੇ ਉਹ ਸਮਝਦਾ ਵੀ ਠੀਕ ਆ ਆਪਦੇ ਖਾ ਹੱਕ ਵਾਸਤੇ ਲੜੀ ਜਾਵੇ ਜੇ ਅਸੀਂ ਇਹਨਾਂ ਦੇ ਉੱਤੇ ਹਾਰਾ ਨਾਰਾ ਮਾਰਨਾ ਤਾਂ ਮੈਂ ਆਹ ਜਿਹੜੇ 35 ਬੱਚੇ ਦੀ ਮਿਡ ਡੇ ਮੀਲ ਪਾ ਕੇ ਉਹਦੇ ਪੈਸੇ ਵੀ ਮਿਲੇ ਸੁਣ ਲਓ ਵਿੱਚ ਵੀ ਹਾਂ ਜੀ ਇਹ ਤਾਂ ਪਾਉਣੀ ਹੀ ਆ ਫਿਰ ਬੱਚੇ 4 ਨੇ ਉਹਨਾਂ ਦੇ ਉੱਤੇ ਮਾਰਨ ਹਾਰ ਦਾ ਨਾਰਾ ਵੀ ਇਹ ਵੀ ਗਲਤ ਹੈ ਤੁਹਾਨੂੰ ਡੱਟ ਕਰਗਾ ਅਧਿਆਪਕ ਤੁਹਾਨੂੰ ਇਹ ਲੱਗਦਾ ਕਿ ਅਧਿਆਪਕਾਂ ਦਾ ਆਰਥਿਕ ਸ਼ੋਸ਼ਣ ਤਾਂ ਹੋ ਰਿਹਾ ਕਿੰਨਾ ਦਾ ਅਧਿਆਪਕਾਂ ਦਾ ਆਰਥਿਕ ਸ਼ੋਸ਼ਣ ਆਰਥਿਕ ਸ਼ੋਸ਼ਣ ਤਾਂ ਪ੍ਰਾਈਵੇਟਾਂ ਦਾ ਹੋ ਰਿਹਾ ਜਾਂਦਾ ਇਹਨਾਂ ਦਾ ਨਹੀਂ ਹੋ ਰਿਹਾ ਮੇਰੇ ਹਿਸਾਬ ਨਾਲ ਪ੍ਰਾਈਵੇਟਾਂ ਦਾ ਜ਼ਿਆਦਾ ਹੋ ਰਿਹਾ ਇੱਕ ਮਿੰਟ ਮੈਂ ਵਿਦਿਆਰਥੀਆਂ ਦਾ ਸੁਣ ਲਓ ਵਿਦਿਆਰਥੀਆਂ ਦਾ ਸ਼ੋਸ਼ਣ ਸਰਕਾਰੀ ਸਕੂਲਾਂ 'ਚ ਵਿਦਿਆਰਥੀਆਂ ਦਾ ਸ਼ੋਸ਼ਣ ਹੋ ਰਿਹਾ ਪ੍ਰਾਈਵੇਟ ਸਕੂਲਾਂ 'ਚ ਅਧਿਆਪਕ ਦਾ ਸ਼ੋਸ਼ਣ ਹੋ ਰਿਹਾ ਠੀਕ ਹੈ ਬੋਲੋ ਜੀ ਇੱਕ ਮਿੰਟ ਜੀ ਜਿਹੜੀ ਇਹਨਾਂ ਨੇ ਗੱਲ ਕਹੀ ਹੈ ਨਵੀਂ ਭਰਤੀ ਵਾਸਤੇ ਠੀਕ ਆ ਉਹ ਗਵਰਨਮੈਂਟ ਨੇ ਲੈ ਕੇ ਆਉਂਦੀ ਹੈ ਗੱਲ ਅਸੀਂ ਤਾਂ ਉਹਨੂੰ ਵੀ ਗਲਤ ਮੰਨਦੇ ਹਾਂ ਵੀ ਜੋ ਰੈਗੂਲਰ ਰੱਖਿਆ ਉਹਨੂੰ ਪੂਰੀ ਤਨਖਾਹ ਦੇਣੀ ਚਾਹੀਦੀ ਆ ਕਿਉਂ ਘੱਟ ਤਨਖਾਹ ਦੇਣੀ ਆ ਚਲੋ ਇੱਕ ਮਿੰਟ ਲਈ ਮੰਨ ਵੀ ਲੈਂਦੇ ਹਾਂ ਸਾਡੀ ਭਰਤੀ 2008 ਦੀ ਆ ਪੁਰਾਣੀਆਂ ਸੇਵਾ ਸ਼ਰਤਾਂ ਨੇ ਸਾਰੇ ਕਾਨੂੰਨ ਇਹ ਕਹਿੰਦੇ ਨੇ ਵੀ ਇਹਨਾਂ ਨੂੰ ਜਿਹੜੀ ਤਨਖਾਹ ਉਹ ਮਿਲਣੀ ਚਾਹੀਦੀ ਆ ਪਰ ਇਹਦੇ ਨਾਲ ਹੀ ਇੱਕ ਗੱਲ ਥੋੜ੍ਹੀ ਜਿਹੀ ਹੋਰ ਮੈਂ ਡਾਕਟਰ ਸਾਹਿਬ ਦੀ ਗੱਲ ਦੇ ਵਿੱਚ ਧਿਆਨ ਵਿੱਚ ਐਡ ਲਿਆ ਦਵਾਂ ਵੀ 5175 ਦੇ ਅਧਿਆਪਕ ਨੇ 7000 ਰੁਪਇਆ ਸੈਲਰੀ ਆ 4.5 ਸਾਲ ਹੋ ਗਏ ਟੈਟ ਵੀ ਕਲੀਅਰ ਆ ਗੌਰਮੈਂਟ ਦੀਆਂ ਸੈਂਕਸ਼ਨ ਪੋਸਟਾਂ ਦੇ ਉੱਤੇ ਨੇ ਅਸੀਂ ਵੀ ਸੈਂਕਸ਼ਨ ਪੋਸਟਾਂ ਦੇ ਉੱਤੇ ਨੇ ਆ ਚਿੱਠੀਆਂ ਕਹਿੰਦੀਆਂ ਨੇ ਠੀਕ ਆ ਜੀ 5178 ਦੇ ਅਧਿਆਪਕ ਤੁਹਾਡਾ ਮਸਲਾ ਹੱਲ ਹੋ ਸਕਦਾ ਕੱਲੀ ਅਦਾਲਤ ਨਾਲ ਤੁਹਾਡਾ ਮਸਲਾ ਹੱਲ ਹੋ ਸਕਦਾ ਅਦਾਲਤੀ ਹੈ ਜਾਂ ਸਿਰਫ ਸਿਆਸਤੀ ਹੈ ਔਰ ਸਿਆਸੀ ਵੀ ਹੈਗਾ ਦੋਵੇਂ ਹੈ ਅਦਾਲਤ ਦੇ ਵਿੱਚ ਹੱਲ ਕਿਵੇਂ ਹੋਊਗਾ ਸਿਆਸੀ ਹੋਊਗਾ ਜਾਂ ਅਦਾਲਤੀ ਹੋਊਗਾ ਮੈਂ ਤੁਹਾਨੂੰ ਦੱਸਦਾ ਅਦਾਲਤਾਂ ਦੇ ਵਿੱਚ ਇਹਨਾਂ ਨੂੰ ਜਾਣਾ ਚਾਹੀਦਾ ਇਹ ਜਾਣ ਕੇ ਹਾਲੇ ਪਤਾ ਨਹੀਂ ਕਿਸ ਕਾਰਨ ਕਰਕੇ ਪਤਾ ਨਹੀਂ ਇਹਨਾਂ ਦੀ ਆਪਣੀ ਮਾਲੀ ਹਾਲਤ ਦੀ ਕੀ ਪੋਜੀਸ਼ਨ ਹੈਗੀ ਹੈ ਗੋਡ ਨੋਸ ਇੱਕ ਗੱਲ ਕਲੀਅਰ ਹੈ ਤੁਹਾਡੇ ਵਕੀਲ ਫ੍ਰੀ ਕੇਸ ਲੜ ਦੋ ਤੁਸੀਂ ਵਿਰੋਧੀ ਧਿਰ ਚ ਬੈਠੇ ਹੋ ਸਿਆਸੀ ਇਹ ਹੈਗਾ ਸਾਰੇ ਵਕੀਲ ਹੀ ਹੋਗੇ ਜੀ ਅਸੀਂ ਆਪਣੀ ਜਿੰਨੇ ਯੂਥ ਅਕਾਲੀ ਦਲ ਦੇ ਵਰਕਰਸ ਹੈਗਾ ਸਾਰਿਆਂ ਦੇ ਡਿਊਟੀਆਂ ਲਾਤੀਆਂ ਵੀ ਇਹਨਾਂ ਦੀ ਤੁਸੀਂ ਹੈਲਪ ਕਰੋਗੇ ਇਸ ਉਹਦੇ ਤੇ ਦੂਜੀ ਗੱਲ ਸਿਆਸਤ ਦੀ ਜਿਹੜੀ ਗੱਲ ਹੈਗੀ ਆ ਦੇਖੋ ਪਿਆਰੇ ਲਾਲ ਜੀ ਗਰਗ ਸਾਹਿਬ ਬਹੁਤ ਸਾਰੀ ਇਹਨਾਂ ਦੀ ਗੱਲ ਸੁਣੀ ਹੈ ਦੇਖੋ ਇੰਨੀ ਟੈਕਨੀਕਲਟੀ ਦੇ ਵਿੱਚ ਅਲਝਾ ਕੇ ਇਹ ਗੱਲ ਮੈਨੂੰ ਸਿੰਪਲ ਜਵਾਬ ਦੇ ਦੇਣ ਵੀ ਕਿਹੜਾ ਅੱਜ ਤੱਕ ਦਾ ਨੈਚੁਰਲ ਜਸਟਿਸ ਹੈਗਾ ਜਿਹਦੇ ਵਿੱਚ 45,000 ਤੋਂ 15 ਪਰ ਬੰਦਾ ਲਿਆਂਦਾ ਜਾ ਮੈਂ ਤਨਖਾਹ 45 ਤੋਂ 50 ਹੁੰਦੀ ਦੇਖੀ ਆ 55 ਹੁੰਦੀ ਦੇਖੀ ਆ 15 ਹੁੰਦੀ ਕਦੇ ਨਹੀਂ ਦੇਖੀ ਅੱਜ ਤੱਕ ਠੀਕ ਹੈ ਇੱਕ ਮੈਨੂੰ ਗਗਨਦੀਪ ਦਾ ਇੱਕ ਕਮੈਂਟ ਲੈ ਲੈਣ ਦੋ ਮੈਂ ਫਿਰ ਚਰਚਾ ਸਮਾਪਤ ਕਰਦਾ ਉਹਨਾਂ ਮੈਨੂੰ ਜਿਹੜਾ ਦੇ ਦੇਵਾਂਗਾ ਗਗਨਦੀਪ ਕੀ ਕਹਿਣਾ ਚਾਹੋਗੇ ਹੁਣ ਤੁਸੀਂ ਇਸ ਪੂਰੇ ਮਾਮਲੇ ਦੇ ਵਿੱਚ ਕੱਲੀ ਪਿਓਰਲੀ ਸਿਆਸਤ ਹੋ ਰਹੀ ਹੈ ਪੋਲਿਟਿਕਸ ਹੋ ਰਹੀ ਹੈ ਜਾਂ ਧਰਾਤਲ ਤੇ ਕੁਝ ਹੋਰ ਹੈਗਾ ਜਿਹੜਾ ਇਸ ਡਿਬੇਟ ਵਿੱਚ ਵੀ ਸਾਨੂੰ ਦਿਖਦਾ ਨਹੀਂ ਪਿਆ ਸਰ ਦੇਖੋ ਕਿਤੇ ਨਾ ਕਿਤੇ ਵਟ ਆਈ ਬਿਲੀਵ ਇਜ਼ ਕਿ ਜਿਹੜੇ ਅਧਿਆਪਕ ਨੇ ਉਹਨਾਂ ਨੂੰ ਪ੍ਰੋਵੋਕ ਕੀਤਾ ਗਿਆ ਇਸ ਤਰ੍ਹਾਂ ਦੀ ਐਜੀਟੇਸ਼ਨ ਵਾਸਤੇ ਜਦੋਂ ਤੁਸੀਂ ਕਿਸੇ ਬੰਦੇ ਨੂੰ ਲਗਾਤਾਰ 1 ਸਾਲ ਤੋਂ ਲਾਰੇ ਦੇ ਲਾਰਾ ਲਾਉਂਗੇ ਤੁਹਾਡਾ ਇਹਨਾਂ ਦਾ ਜਿਹੜੇ ਐਜੂਕੇਸ਼ਨ ਮਿਨਿਸਟਰ ਨੇ ਮਜਬੂਰ ਹਾਂ ਐਜੂਕੇਸ਼ਨ ਮਿਨਿਸਟਰ ਨੇ ਉਹਨਾਂ ਨੇ 13 ਜਨਵਰੀ ਨੂੰ ਲੋਹੜੀ ਵਾਲੇ ਦਿਨ ਬਿਆਨ ਦਿੱਤਾ ਕਿ ਅਸੀਂ ਇਹਨਾਂ ਦੀਆਂ ਜਿਹੜੀਆਂ ਟ੍ਰਾਂਸਫਰਸ ਹੋਈਆਂ ਉਹ ਕੈਂਸਲ ਕਰਾਂਗੇ ਸਾਰਾ ਉਹਨੂੰ ਰੀਵੈਂਪ ਕਰਾਂਗੇ ਜਿਹੜੇ ਡਿਸੀਜਨਸ ਇਹਨਾਂ ਦੇ ਖਿਲਾਫ ਲਏ ਗਏ 3 ਦਿਨਾਂ ਬਾਅਦ ਫੇਰ ਮੁੱਕਰ ਗਏ ਉਹ ਹਰ ਵਾਰੀ ਬੰਦਾ ਇਹਨਾਂ ਦਾ ਜਦੋਂ ਧਰਨਾ ਹਟਾਇਆ ਤਦ ਉਠਾਉਣ ਵੇਲੇ ਵੀ ਇਹਨਾਂ ਨੂੰ ਪੂਰੇ ਆਸ਼ਵਾਸਨ ਦਿੱਤੇ ਗਏ ਫੇਰ ਮੁੱਕਰ ਗਏ ਜੇ ਅੱਜ ਜਿਵੇਂ ਡਾਕਟਰ ਸੰਧੂ ਸਾਹਿਬ ਦੀ ਬੜੀ ਸਪਸ਼ਟ ਅਤੇ ਕਲੀਅਰ ਮੈਨੂੰ ਇਸ ਚੀਜ਼ 'ਤੇ ਇੱਕ ਸਟੈਂਡ ਦਿਖਿਆ ਕਿ ਇਹ ਕਹਿ ਰਹੇ ਨੇ ਕਿ ਦਿਸ ਇਜ਼ ਰੋਂਗ ਅਤੇ ਇਹ ਅਸੀਂ ਨਹੀਂ ਐਕਸੈਪਟ ਕਰਦੇ ਵਾਈ ਡਸ ਨੋਟ ਦੇਅਰ ਐਜੂਕੇਸ਼ਨ ਮਿਨਿਸਟਰ ਫੋਲੋ ਇਟ ਵਾਈ ਇਜ਼ ਹੀ ਪਲੇਇੰਗ ਦੀ ਡਬਲ ਗੇਮਸ ਦੋਗਲੀ ਰਾਜਨੀਤੀ ਕਿਉਂ ਇੱਕ ਵਾਰੀ ਕਦੇ ਮਨਾ ਲੈਂਦੇ ਨੇ ਫਿਰ ਉਸ ਤੋਂ ਬਾਅਦ ਮੁੱਕਰ ਜਾਂਦੇ ਬੜਾ ਵਾਜੂ ਸਵਾਲ ਹੈਗਾ ਕਹਿੰਦੇ ਪ੍ਰਵੋਕ ਕੀਤਾ ਗਿਆ ਅਧਿਆਪਕਾਂ ਨੂੰ ਕਿਹਨੇ ਇਹਨਾਂ ਦੇ ਐਜੂਕੇਸ਼ਨ ਮਿਨਿਸਟਰ ਨੇ ਇਹਨਾਂ ਦੀ ਸਿਸਟਮ ਪ੍ਰਣਾਲੀ ਨੇ ਇਹਨਾਂ ਨੇ ਮਜਬੂਰ ਕੀਤਾ ਉਹਨਾਂ ਨੂੰ ਬਾਰ-ਬਾਰ ਇੱਕ ਬੰਦੇ ਦੀ ਪੇਸ਼ੈਂਸ ਦਾ ਟੈਸਟ ਲੈ ਰਹੇ ਹੋ ਵੀ ਉਹ ਗਲਤ ਵਰਡ ਯੂਜ਼ ਕਰ ਰਹੇ ਹੋ ਤੁਸੀਂ ਮਜਬੂਰ ਕਰ ਰਹੇ ਹੋ ਸਵਾਲ ਮੈਨੂੰ ਹਾਂ ਬੋਲੋ ਡਾਕਟਰ ਸਾਹਿਬ
ਕਿਸੇ ਨੇ ਕਿਸੇ ਨੂੰ ਪ੍ਰੋਵੋਕ ਨਹੀਂ ਕੀਤਾ। ਹੱਕਾਂ ਵਾਸਤੇ ਲੜਨਾ ਜਿਵੇਂ ਡਾਕਟਰ ਗਰਗ ਕਹਿੰਦੇ ਆ, ਜਿਹੜਾ ਆ ਇਕੱਠ ਦੇ ਹੱਕਾਂ ਵਾਸਤੇ ਲੜਦਾ ਉਹ ਲੀਡਰ ਹੁੰਦਾ, ਜਿਹੜਾ ਆਪਦਾ ਨਿੱਜੀ ਤੌਰ ਤੇ ਫਾਇਦਾ ਵੇਖਦਾ ਕੋਈ ਲੀਡਰ ਨਹੀਂ ਹੁੰਦਾ, ਉਹ ਸਵਾਰਥੀ ਹੁੰਦਾ। 20000 ਬੰਦਾ ਸੀ ਜੀ ਉੱਥੇ, ਉਹਨਾਂ ਦਾ ਕੋਈ ਨਿੱਜੀ ਸਵਾਰਥ ਨਹੀਂ ਸੀ। ਇਹਨਾਂ ਦੀ ਸੁਣ ਲਓ ਤੁਸੀਂ, ਇਹ ਜਾ ਕੇ ਉੱਥੇ ਪਹਿਲੇ ਦਿਨ ਵੜ ਗਏ ਵੀ ਸਿਆਸਤ ਤੇ ਲਾ ਲਾਂਗੇ, ਉਹਨਾਂ ਨੇ ਸਾਡੀ ਡਿਊਟੀ ਲੱਗੀ ਹੈ ਜੀ, ਡਿਊਟੀ ਤੁਹਾਡੀ ਤੁਹਾਡੀ ਯਾਰ ਤੁਹਾਡੀ ਸਿਆਸਤ ਦੀ ਡਿਊਟੀ ਲੱਗੀ ਹੈ, ਪਰ ਤੁਸੀਂ ਕਿਸੇ ਦੱਸੋ ਕੋਈ ਗੱਲ ਕਹਤੀ ਹੈ, ਤੁਸੀਂ ਵੋਟਾਂ ਵਾਸਤੇ ਗਏ ਸੀ ਸਰ, ਅਸੀਂ ਕੋਈ ਵੋਟਾਂ ਵਾਸਤੇ ਨਹੀਂ ਗਏ, ਅਸੀਂ ਕੋਈ ਵੋਟਾਂ ਵਾਸਤੇ ਨਹੀਂ ਗਏ, ਸੁਣ ਲਓ ਅਸੀਂ ਕੋਈ ਵੋਟਾਂ ਵਾਸਤੇ ਨਹੀਂ ਗਏ, ਤੁਸੀਂ ਤੁਸੀਂ ਉਹ ਵੀ ਗਏ ਸੀ, ਉਹ ਵੀ ਗਏ ਹੁਣ ਇਹਦਾ ਕੋਈ ਜਵਾਬ ਨਹੀਂ ਹੈ, ਇਹ ਸਰੇ ਨੂੰ ਮੁੱਟ ਰਹੇ ਆ, ਅਧਿਆਪਕਾਂ ਦੇ ਸੋਨੇ ਚੋਣੇ ਸੀ ਦੇ ਰਹੇ ਨੇ, ਇਹ ਬੜੀ ਨਹੀਂ ਤੁਸੀਂ ਮੋੜੀ ਗੱਲ ਉਹ ਸਾਨੂੰ ਬਾਣੀ ਨੇ ਜਿਨ੍ਹਾਂ ਨੇ ਬਣਾਇਆ ਉਹਨਾਂ ਨੂੰ ਹੈਗੀ ਹੈ, ਜਿਨ੍ਹਾਂ ਨੇ ਬਣਾਇਆ ਉਹਨਾਂ ਨੂੰ ਹੈਗੀ ਹੈ, ਕਦੇ ਨਹੀਂ ਕਦੇ ਸੋਨੇ ਨਹੀਂ ਉਹ ਸਰ ਰਹਿਣ ਦੋ ਸਰ, ਆਈ ਐਮ ਵੈਰੀ ਮੱਚ ਐਜੂਕੇਟਿਡ, ਐਸੀ ਕੋਈ ਗੱਲ ਨਹੀਂ ਹੈਗੀ ਰਹਿਣ ਦੋ, ਤੁਹਾਡਾ ਤੁਹਾਡੀ ਮੈਂ ਐਟੀਟਿਊਡ ਦੇਖ ਲਿਆ, ਕਹਿੰਦੇ 1 ਲੱਖ ਤਨਖਾਹ ਮੰਗਦੇ, 1 ਲੱਖ ਤਨਖਾਹ ਕਦੋਂ ਮੰਗੀ, ਕਹਿੰਦੇ ਨੌਕਰੀ ਛੱਡ ਦੇ ਜੇ ਨਹੀਂ ਲੈਣੀ ਤਨਖਾਹ, ਇਹ ਕੋਈ ਵੇ ਹੈ ਇਸ ਦੇ ਸੌ ਦੇ ਆਰਗੂਇੰਗ ਟੂ ਰਨ ਦੀ ਗਵਰਨਮੈਂਟ, ਹਾਊ ਆਰ ਦੇ ਗੋਇੰਗ ਟੂ ਰਨ ਦੀ ਗਵਰਨਮੈਂਟ, ਇੱਕ ਮਿੰਟ ਰਾਜੀਵ ਸਮਰਾਲਾ ਮੈਨੂੰ ਇੱਕ ਸਵਾਲ ਦਾ ਜਵਾਬ ਦਿਓ, ਹੁਣ ਤੁਹਾਨੂੰ 1 ਮਿੰਟ ਸਹੀ ਤਰੀਕੇ ਨਾਲ ਲੈਂਦੇ ਨੇ, ਅਟੈਂਡ ਕਰਦੇ ਨੇ, ਅਧਿਆਪਕਾਂ ਦੀ ਗੱਲ ਸੁਣਦੇ ਨੇ, ਹੋ ਸਕਦਾ ਉਹ ਇਹ ਸਾਡੀਆਂ ਮੰਗਾਂ ਮੰਨ ਲੈਣ, ਪਰ ਇੱਕ ਗੱਲ ਅਸੀਂ ਸਪਸ਼ਟ ਕਹਿ ਦਈਏ, ਕ੍ਰਿਸ਼ਨ ਕੁਮਾਰ ਵਾਲੀ ਮੰਗ ਤੁਹਾਡੀ ਵਿੱਚ ਸ਼ਾਮਲ ਰਹੂਗੀ, ਬਿਲਕੁਲ ਛੋਟ ਨਾਲ ਰਹੂਗੀ ਸਾਡੇ ਅਧਿਆਪਕ ਦੀ, ਕ੍ਰਿਸ਼ਨ ਕੁਮਾਰ ਹਟਾਉਣ ਨਹੀਂ ਹੋ ਸਕਦਾ, ਕ੍ਰਿਸ਼ਨ ਕੁਮਾਰ ਹਟਾਉਣ ਨਾਲ ਕੀ ਮਸਲਾ ਹੱਲ ਹੋ ਜਾਊਗਾ, ਬਿਲਕੁਲ ਜੋ ਪੰਜਾਬ ਦੇ ਕ੍ਰਿਸ਼ਨ ਕੁਮਾਰ ਦੀ ਪੋਲਸੀ ਤੁਸੀਂ ਆਪ ਪਿਛਲੇ ਸਮੇਂ ਦੇ ਵਿੱਚ ਅਸੀਂ ਦੇਖਿਆ, ਜਿਹੜੇ ਅਧਿਆਪਕ ਜਿੰਨਾ ਵੀ ਯਾਨੀ ਪੜਾ ਰਹੇ ਨੇ ਉਹਨਾਂ ਨੂੰ ਉੱਥੇ ਬਲਾ ਬਲਾ ਕੇ ਜੋ ਉਹਨਾਂ ਨੇ ਕੀਤਾ, ਕ੍ਰਿਸ਼ਨ ਕੁਮਾਰ ਅਧਿਆਪਕ ਵਿਰੋਧੀ ਹੈ, ਬਿਲਕੁਲ ਵਿਰੋਧੀ ਹੈ ਜੀ, ਅਧਿਆਪਕ ਵਿਰੋਧੀ ਹੈ, ਸਿੱਖਿਆ ਵਿਰੋਧੀ ਮੈਂ ਕਹੂੰਗਾ, ਬਿਲਕੁਲ ਕ੍ਰਿਸ਼ਨ ਕੁਮਾਰ ਤੋਂ ਤੁਹਾਨੂੰ ਦਿੱਕਤ ਆ ਜਾਂ ਸਿੱਖਿਆ ਮੰਤਰੀ ਤੋਂ ਦਿੱਕਤ ਆ? ਸਾਡੇ ਤਾਂ ਇਸ ਵਕਤ ਸਿੱਖਿਆ ਸਕੱਤਰ ਤੋਂ ਸਾਡੀ ਪੂਰੀ ਇਹ ਅਸੀਂ ਉਹਦੇ ਖਿਲਾਫ ਜਿੱਥੇ ਵੀ ਪੂਰੇ ਪੰਜਾਬ ਦੇ ਵਿੱਚ ਇਹ ਸਾਡੇ ਬਣਾਈ ਹੋਈ ਹੈ ਗੱਲ ਵੀ ਜਿੱਥੇ ਜਾਣਗੇ ਉਹਨਾਂ ਦਾ ਅਸੀਂ ਵਿਰੋਧ ਕਰਾਂਗੇ। ਡਾਕਟਰ ਸੰਧੂ ਲਾਸਟ ਮਿੰਟ, ਇੱਕ ਸੈਕਟਰੀ ਅਪੁਆਇੰਟਡ ਹੈ ਉਹਦੇ ਨੂੰ ਕੱਲ੍ਹ ਕੇ ਬਦਲ ਕੇ ਇੱਕ ਹੋਰ ਲਾ ਦਿਆਂਗੇ, ਜੇ ਉਹਨੇ ਵੀ ਇਹੋ ਕੀਤਾ ਉਹਨੂੰ ਬਦਲ ਦਿਓ, ਮਾਨਸਿਕਤਾ ਇਹਨਾਂ ਦੀ ਟੀਚਰ ਵਾਲੀ ਹੈ, ਦੇ ਆਰ ਐਜੀਟੇਟਰ, ਤੁਸੀਂ ਸੈਕਟਰ ਸਹੀ ਲਾ ਲਓ ਜੀ, ਦੇ ਆਰ ਨਾਟ ਕਿਉਂ ਲਾ ਦਈਏ, ਕ੍ਰਿਸ਼ਨ ਕੁਮਾਰ ਵਰਗਾ ਸੈਕਟਰੀ ਹੋਣਾ ਸਹੀ ਨਹੀਂ, ਕੋਈ ਤੁਹਾਨੂੰ ਕੰਮ ਕਰਨ ਤੇ ਲਾਤਾ, ਤੁਹਾਡੇ ਇੱਕ ਸਕੰਜੇ ਕੰਮ ਤਾਂ ਅਸੀਂ ਪਹਿਲਾਂ ਦੇ ਕਰ ਰਹੇ ਜੀ, ਇਹ ਬਿਲਕੁਲ ਗਲਤ ਬਲੇਮ ਕਰ ਰਹੇ ਨੇ ਸਕੰਜੇ, ਤੁਹਾਡੇ ਕਿਸੇ ਬਿਲਕੁਲ ਪੂਰੇ ਪੰਜਾਬ ਦੇ ਵਿੱਚ ਸਾਡੇ ਜੱਜ ਬਣਾ ਕੇ ਦੇਖ ਸਕਦੇ, ਦੇਖੋ ਹਾਂਜੀ ਜੀ ਗਵਰਨਰ ਨਾਲ ਨਹੀਂ, ਐਜੂਕੇਸ਼ਨ ਸੈਕਟਰੀ ਨਾਲ, ਠੀਕ ਠੀਕ ਇੱਕ ਮਿੰਟ ਡਾਕਟਰ, ਲਾਸਟ ਕਮੈਂਟ ਚਾਹੀਦੀ ਹੈ, ਲਾਸਟ ਕਮੈਂਟ ਚਾਹੀਦੀ ਹੈ ਸਰ, ਇੱਕ ਛੋਟੀ ਜੀ ਇੱਕ ਤਾਂ ਧਾਰਨੀ ਸਾਹਿਬ ਨੇ ਕਿਹਾ ਇਹ ਆਪ ਵਕੀਲ ਨੇ ਸਿਆਣੇ ਨੇ ਬਹੁਤ ਜ਼ਿਆਦਾ, ਮੈਨੂੰ ਤਾਂ ਇੰਨਾ ਲਾ ਆਉਂਦਾ ਵੀ ਨਹੀਂ ਵੀ ਜੇ ਕੋਈ ਬੰਦਾ ਸ਼ਰਤਾਂ ਬਦਲਣੀਆਂ ਚਾਹੇ ਤਾਂ ਫਿਰ ਨਵੀਆਂ ਸ਼ਰਤਾਂ 'ਚ ਦੋਨੇ ਪਾਸਿਆਂ ਦੀਆਂ ਸ਼ਰਤਾਂ ਪੈ ਜਾਂਦੀਆਂ ਹੁੰਦੀਆਂ ਨੇ, ਇਹ ਸ਼ਰਤ ਬਦਲਣੀ ਚਾਹੁੰਦੇ ਨੇ ਕਿ ਅਸੀਂ RSMA ਤੋਂ MSA ਤੋਂ ਅਸੀਂ ਰੈਗੂਲਰ ਬਣਨਾ ਚਾਹੁੰਦੇ, ਇਹ ਸ਼ਰਤ ਬਦਲਣ ਦੇ ਬਰਾਬਰ ਹੈ। ਦੂਜੀ ਗੱਲ ਸਿਆਸਤ ਦੀਆਂ ਜਿਹੜੀਆਂ ਹੈ ਕਾਂਗਰਸੀਆਂ ਨੇ ਵੀ ਗਲਤ ਕਰਿਆ, ਜਾ ਕੇ ਤੁਸੀਂ ਉੱਥੇ ਜਦ ਧਰਨੇ ਮਾਰ ਰਹੇ ਨੇ ਜਾਂ ਤੁਸੀਂ ਚੋਣਾਂ ਲੜਨੀਆਂ ਨੇ ਅਕਾਲੀ ਦਲ ਦੇ ਖਿਲਾਫ਼, ਉਦੋਂ ਤਾਂ ਤੁਸੀਂ ਚੌੜੇ ਹੋ ਕੇ ਕਹਿੰਦੇ ਅਸੀਂ ਤੁਹਾਡਾ ਸਭ ਕੁਝ ਕਰਾਂਗੇ, ਉਹ ਲਫ਼ਜ਼ ਨੂੰ ਫਿਰ ਤੁਸੀਂ ਘੁਮਾ ਕੇ ਰਾਜੀਵ ਸਮਰਾਲਾ ਤੁਹਾਡਾ ਬਹੁਤ ਧੰਨਵਾਦ, ਡਾਕਟਰ ਸੰਧੂ ਤੁਹਾਡਾ ਬਹੁਤ ਧੰਨਵਾਦ, ਗਗਨਦੀਪ ਚੱਡਾ ਤੁਹਾਡਾ ਬਹੁਤ ਧੰਨਵਾਦ, ਅਮਰਜੀਤ ਸਿੰਘ ਧਾਰਨੀ ਤੁਹਾਡਾ ਬਹੁਤ ਧੰਨਵਾਦ। ਇਸ ਡਿਬੇਟ ਦੇ ਵਿੱਚ ਜਿਹੜਾ ਅੰਤ ਹੋਇਆ ਇਹ ਹੋਇਆ ਕਿ ਨਿਯਮ ਦੇਖ ਕੇ ਹੀ ਸਾਰਾ ਕੁਝ ਕੀਤਾ ਜਾਵੇ, ਹੁਣ ਨਿਯਮ ਕੀ ਕਹਿੰਦੇ ਹੈਗੇ ਆ, ਅਦਾਲਤ ਕੀ ਕਹਿੰਦੀ ਹੈਗੀ ਆ, ਕਾਨੂੰਨ ਕੀ ਕਹਿੰਦਾ ਹੈਗਾ, ਅਤੇ ਪੰਜਾਬ ਦਾ ਸਿੱਖਿਆ ਮਹਿਕਮਾ ਕੀ ਕਹਿੰਦਾ ਹੈਗਾ, ਕੇਂਦਰੀਆਂ ਯੋਜਨਾਵਾਂ ਕੀ ਕਹਿੰਦੀਆਂ ਹੈਗੀਆਂ, ਸਭ ਕੁਝ ਦੇਖਣਾ ਪਵੇਗਾ, ਫਿਰ ਹੀ ਫੈਸਲਾ ਹੋਵੇਗਾ। ਇਕੱਲੇ ਅਧਿਆਪਕਾਂ ਨਾਲ ਅਨਿਆਏ ਨਹੀਂ ਹੋ ਰਿਹਾ ਗਾ, ਅਧਿਆਪਕਾਂ ਨਾਲ ਵੀ ਅਨਿਆਏ ਹੋ ਰਿਹਾ, ਬੱਚਿਆਂ ਨਾਲ ਵੀ ਅਨਿਆਏ ਹੋ ਰਿਹਾ, ਪੂਰੇ ਸਿੱਖਿਆ ਤੰਤਰ ਨਾਲ ਅਨਿਆਏ ਹੋ ਰਿਹਾ, ਅਤੇ ਕਦੋਂ ਤੱਕ ਹੁੰਦਾ ਰਹੇਗਾ, ਸਵਾਲ ਬੜਾ ਮਹੱਤਵਪੂਰਨ ਹੈ। ਅਤੇ ਜਿਸ ਮੁਲਕ ਕੋਲ, ਜਿਸ ਸੂਬੇ ਕੋਲ, ਜਿਸ ਸਮਾਜ ਕੋਲ ਸਿੱਖਿਆ ਦਾ ਭਵਿੱਖ ਨਹੀਂ ਹੈਗਾ, ਉਹਦਾ ਭਵਿੱਖ ਆਪਦਾ ਨਹੀਂ ਹੁੰਦਾ ਗਾ। ਬਹੁਤ ਧੰਨਵਾਦ।